वाहेगुरु जी का खालसा, वाहेगुरु जी की फतेह। मेरे सतगुरु की बख्शिश मंगदे होए मैं तुहाडे साध संगत दी चरण धूह विच बैठा हाँ। बड़ा औखा जिहा एक प्रश्न कई डेकेड्स तो साडे मना विच, मेरे मन विच है, नाम की है, क्यों ते किवें प्राप्त करता। अमृता प्रीतम पंजाबी दी एक मशहूर शायर रही है। वो आदर्शक सिख नहीं सी पर उसने सज्जन दे प्यार बारे कुछ लिखिया सी जो मैनू पिछले 60 साला तो मेरे स्टूडेंट डेज तो याद है। माण नी जिंदे चंद दी चाननी लभी ना रिश्मा दा बीज प्यार सजन दा सुगंध फुलां दी ए फड़न वाली नहीं चीज। अमृता प्रीतम दा सजन कौन सी की सी मेरा उस नाल कोई वास्ता नहीं। मेरा प्यारा प्रीतम सतगुर रखवाला, मेरा गुरु गुरु जा सतगुरु गुरु नानक दसे गुरु हैं, धन गुरु ग्रंथ साहिब जी हैं, गुरबाणी गुरु है, शब्द गुरु है, ज्ञान गुरु है, ये सब कुछ इको चीज। मेरे नजरिए, मेरी बिरती, मेरी सुरत जिवें वेखते हैं, अनुभव करते हाँ, महसूस करते हाँ, उवें दा ही गुरु मैनू मिलता है। मैं गुरु नूं भेटदा हाँ, प्राप्त हुंदा है, गुरु नूं लभदा। गुरु वाहिगुरु दा मुजस्सम रूप है इन बॉडी। गुरु इज गॉड इन बॉडी। गुरु रब दे संसारी दर्शन हन। असी उस नाल बोलदे हाँ, वो सुनदा है, वो दिंदा है, वो लैंदा है। असी अज नहीं जुगा जुगंतर तो लेंदे खा रहा। जे वो दे ही रहा है तो फिर मंगना क्यों, मंगना की है। असी शुक्र करना है, धन्यवाद करना है, भाई वाह वाह करनी है। मंगना भी उस नाल मेल समोल है, पर वाह वाह उस नाल सही ते वधिया संबंध है। महात्मा बुद्ध ने अपने भिक्षुआं नूं कहा सी कि द्वार ते जाओ पर मंगना नहीं, आपे मिले वो तुहाडा है। सतगुरु कहिंदा है नानक सा करबार साहिब तुठै जो मिले। सो पहली गल है वाहिगुरु नाल संबंध बन। God connectivity is the first thing in my life. मंगना कुछ भी मंगना संबंध तो बनाता है, पर संबंध क्यों बनाना है? क्योंकि गुरु नानक साहब कहते हैं इको ओंकार, सिर्फ है ही एक ओंकार, और कुछ है ही नहीं। वो तो आज सच है। He was then there when ages began. He was there when time started rolling. ते आद सच है, जुगाद सच है भी सच है, उसी भी सच है, सदा सच। वो इस वेले, इसे वेले, हर वेले है, वो है, कोई है, और कुछ नहीं। इसलिए वो सच है, ते उसने सदा ही सच रहना। He is eternal truth, forever he will be, forever he was, यही सच है, यही इको अंकार। उसकी सिर्जी कायनात कॉस्मोस अपार है, लखा आकाश हैं,
ਲੱਖਾਂ ਪਾਤਾਲ ਹਨ, ਦੁਨੀਆਂ ਦੀ ਸਾਰੀ ਸਿਆਣਪ ਸਾਰੀ ਵਿਦਿਆ ਢੂੰਡ ਚੁੱਕੀ ਹੈ। ਕੋੜਕ ਕੋੜਕ ਪਾਲ ਥੱਕੇ ਵੇਦ ਕਹਿਣ ਇੱਕ ਵਾਰ, ਪਰ ਸਾਰੇ ਅਸੰਖ ਬਿਲੀਅਨ ਮਿਲੀਅਨ ਟ੍ਰਿਲੀਅਨ ਸਭ ਦੇ ਸਭ ਖਤਮ ਹੋਣ ਤੱਕ ਸਮੇਂ ਦੀ ਬੰਦਿਸ਼ ਵਿੱਚ ਹਨ। ਉਹ ਅਕਾਲ ਨਹੀਂ ਹਨ, ਅਵਿਨਾਸ਼ੀ ਨਹੀਂ ਹਨ, ਕੇਵਲ ਇੱਕ ਓਂਕਾਰ ਹੀ ਅਕਾਲ ਪੁਰਖ ਹੈ, ਉਹੀ ਅਵਿਨਾਸ਼ੀ। ਇਹ ਸਾਰੀ ਕਾਇਨਾਤ ਦਾ ਸੰਬੰਧ ਸਿਰਫ ਉਸੇ ਇੱਕ ਓਂਕਾਰ ਦੇ ਨਾਲ। ਮੇਰਾ ਸੰਬੰਧ ਸਭਨਾਂ ਦਾ ਸੰਬੰਧ, ਵਸਤੂਆਂ ਦਾ ਹਰ ਕਿਰਿਆ ਦਾ ਸੰਬੰਧ ਵੀ ਉਸ ਇੱਕੋ ਨਾਲ। ਐਵਰੀ ਫਿਨਾਮੀਨਨ ਇਜ ਰਿਲੇਟਿਡ ਟੂ ਇੱਕ ਓਂਕਾਰ। ਸੱਚ ਇਹ ਹੈ ਕਿ ਇੱਕ ਓਂਕਾਰ ਹੀ ਸੱਚ, ਬਾਕੀ ਸਭ ਸਮੇਂ ਦੀ ਬੰਦਿਸ਼ ਵਿੱਚ ਹੈ, ਥੋੜਾ ਸਮਾਂ ਜਾਂ ਬਹੁਤਾ ਸਮਾਂ। ਇਹ ਮੇਰੀ ਦਿਮਾਗੀ ਸੂਝ ਹੀ ਹੈ ਤੇ ਇਹ ਮੇਰੀ ਦਿਮਾਗੀ ਸੂਝ ਵੀ ਬੰਦਿਸ਼ ਵਿੱਚ ਹੈ। ਅਕਾਲ ਮੂਰਤ ਤੇ ਕੇਵਲ ਇੱਕੋ ਓਂਕਾਰ ਹੈ। ਸੋ ਮੈਂ ਚਾਹਵਾਂ ਭਾਵੇਂ ਨਾ ਚਾਹਵਾਂ, ਮੇਰਾ ਸੰਬੰਧ ਤੇ ਵਾਹਿਗੁਰੂ ਹੀ ਹੈ, ਉਹੀ ਹੈ, ਇੱਕ ਓਂਕਾਰ ਹੀ ਹੈ, ਨਿਰੰਕਾਰ ਹੀ। ਮੈਂ ਵਿਨਾਸ਼ ਹੋਣ ਵਾਲੀ ਵਸਤੂ ਤੇ ਵਿਨਾਸ਼ ਹੋਣ ਵਾਲਾ ਇੱਕ ਬਿਰਤਾਂਤ ਹਾਂ, ਉਹ ਅਵਿਨਾਸ਼ੀ ਹੈ। ਜਦੋਂ ਮੇਰਾ ਸੰਬੰਧ ਉਸ ਦੇ ਨਾਲ, ਇਹ ਤੇ ਸੰਬੰਧ ਹੈ ਹੀ ਹੈ, ਜਦੋਂ ਮੇਰਾ ਸੰਬੰਧ ਭਾਵਨਾ ਪਿਆਰ ਤੇ ਸਰਣੀ ਆਇਓ ਨਾਥ ਨਿਧਾਨ ਹੋ ਜਾਏ, ਇਸ ਨਾਲ ਉਹ ਅਸਲੋਂ ਹੋਵੇ, ਅੰਦਰੋਂ ਹੋਵੇ, ਬਾਕੀਆਂ ਨਾਲ ਕੱਚਾ ਤੋੜ ਚਿਰਾ, ਕਿਉਂਕਿ ਨਕਲੀ ਹਨ। ਅਸਲ ਸੰਬੰਧ, ਸਾਰਥੀ ਸੰਬੰਧ, ਇੱਕੋ ਸੰਬੰਧ, ਪੱਕਾ ਸੰਬੰਧ ਕੇਵਲ ਤੇ ਕੇਵਲ ਨਿਰੰਕਾਰ ਹੁੰਦਾ। ਸੱਚ ਤਾਂ ਇਹ ਹੈ ਕਿ ਕੇਵਲ ਮੇਰਾ ਉਸੇ ਨਾਲ ਹੀ ਸੰਬੰਧ ਹੈ। ਜਦੋਂ ਮੈਂ ਮਨ ਭਾਵਨਾ ਪਿਆਰ ਤੇ ਸ਼ਰਣੀ ਵਾਲਾ ਸੰਬੰਧ ਬਣਾ ਲਵਾਂ, ਇਹ ਤੇ ਇਹੋ ਹੀ ਫਿਰ ਅਸਲੀ ਸੰਬੰਧ। ਮੇਰੇ ਮਨ ਏਕਸਿਓ ਚਿੱਤ ਲਾਏ, ਨਾਨਕ ਕਚੜਿਆ ਸਿਓ ਤੋੜ, ਢੂੰਡ ਸੱਜਣ ਸੰਤ ਪੱਕਿਆ, ਕੋਈ ਜੀਵੰਦੇ ਵਿਛੜੈ ਕੋਈ ਮੋਇਆ ਨਾ ਜਾਹੀ ਛੋੜ। ਸੋ ਅਸਲੀਅਤ ਇਹ ਹੈ ਕਿ ਮੇਰਾ ਹੋਰ ਕੋਈ ਹੈ ਹੀ ਨਹੀਂ, ਕੇਵਲ ਇੱਕ ਓਂਕਾਰ ਹੀ ਹੈ। ਇਸ ਸੱਚਾਈ ਦਾ ਆਭਾਸ ਹਾਲੇ ਮੈਨੂੰ ਨਹੀਂ, ਅਹਿਸਾਸ ਮੈਨੂੰ ਨਹੀਂ। ਇਹ ਆਭਾਸ ਤੇ ਅਹਿਸਾਸ ਲੈਣ ਦੀ ਸੱਚੀ ਤੇ ਅਸਲੀ ਲੋੜ ਹੈ। ਜਦੋਂ ਇਹ ਹੋ ਜਾਵੇ ਤੇ ਇਹ ਕੋਈ ਕਰਵਾ ਦੇਵੇ ਤਾਂ ਮੈਨੂੰ ਮੇਰੀ ਅਸਲੀਅਤ ਨਾਲ ਜੁੜਨ ਦੀ ਕਿਰਿਆ ਤੇ ਇਹ ਜੋੜ ਅਸਲੋਂ ਸ਼ੁਰੂ ਹੋ ਜਾਂਦਾ। ਇਹੀ ਮੇਰਾ ਇੱਕ ਓਂਕਾਰ ਨਾਲ ਇਟਰਨਲ ਕਨੈਕਟਿਵਿਟੀ, ਮੇਰੀ ਕੌਨਸ਼ੀਅਸ ਕਨੈਕਟਿਵਿਟੀ, ਮੇਰੀ ਪਰਪੈਚੁਅਲ ਕਨੈਕਟਿਵਿਟੀ ਰੱਬ ਨਾਲ, ਵਾਹਿਗੁਰੂ ਨਾਲ, ਇੱਕ ਓਂਕਾਰ ਨਾਲ, ਕੋਈ ਵੀ ਨਾਮ ਲੈ ਲਓ, ਉਸ ਨਾਲ ਸਾਡੇ ਅਟੂਟ ਜੁੜੇ ਹੋਏ ਤੇ ਅਣਭੋਲੇ, ਮੇਰੇ ਪਤਾ ਹੋਣ ਤੋਂ ਬਿਨਾਂ ਜੁੜੇ ਹੋਏ ਸੰਬੰਧ ਨੂੰ ਸੁਚੇਤ ਕਰਨ ਦੀ, ਉਸਨੂੰ ਇੰਟਰਨਲਾਈਜ਼ ਕਰਨ ਦੀ, ਉਸਨੂੰ ਵਰਚੁਅਲਾਈਜ਼ ਕਰਨ ਦੀ। ਜਦੋਂ ਸੁਚੇਤ ਸੰਬੰਧ ਜੁੜ ਜਾਵੇ, ਅਟੂਟ ਜੁੜ ਜਾਵੇ, ਸਦਾ ਲਈ ਜੁੜ ਜਾਵੇ, ਇਹ ਨਾਮ ਹੈ, ਇਹ ਨਾਮ ਹੈ। ਮੈਨੂੰ ਯਾਦ ਆ ਗਿਆ ਅੱਗੇ ਪਤੀ ਪਤਨੀ ਦੇ ਰਿਸ਼ਤੇ ਮਾਪੇ ਕਰਦੇ ਹੁੰਦੇ ਸਨ, ਮੇਰਾ ਵੀ ਇੰਜ ਹੀ ਕੁਲਵੰਤ ਕੌਰ ਜੀ ਨਾਲ ਰਿਸ਼ਤਾ ਹੋਇਆ ਸੀ। ਮੈਂ ਤਾਂ ਵੇਖਣ ਲਈ ਵੀ ਤਿਆਰ ਨਹੀਂ ਸੀ,
ਮੇਰੇ ਪਿਤਾ ਸਮਾਨ ਮੇਰੇ ਵੱਡੇ ਵੀਰ ਨੇ ਕਿਹਾ, ਯਾਰ ਉਹ ਲੋਕ ਤੈਨੂੰ ਵੇਖਣਾ ਚਾਹੁੰਦੇ ਆ, ਤੂੰ ਵਿਖੇਣ ਲਈ ਤਿਆਰ ਹੋਣਾ। ਸੋ ਇੰਜ ਹੀ ਹੋਇਆ, ਰਿਸ਼ਤਾ ਹੋ ਗਿਆ, ਸੰਬੰਧ ਬਣ ਗਿਆ। ਪਿਆਰ ਤੇ ਸੰਬੰਧ ਅਸੀਂ ਸਵੀਕਾਰ ਕੀਤਾ, ਸੰਬੰਧ ਫਲੀਭੂਤ ਹੋਇਆ, ਹਾਲੇ ਵੀ ਕਰ ਰਹੇ ਹਾਂ। ਇਵੇਂ ਹੀ ਨਾਮ ਪ੍ਰਭੂ ਦੇ ਨਾਲ ਸਾਡੇ ਤੁਰੋਂ ਜੁੜੇ ਹੋਏ ਸੰਬੰਧ ਨੂੰ ਅਸੀਂ ਫਲੀਭੂਤ ਕਰਨਾ। ਮੈਂ ਆਪਣੀ ਹਉਮੈ, ਸਿਆਣਪ, ਲਿਆਕਤ, ਹਿਮਾਕਤ, ਤਾਕਤ ਇਹ ਸੰਬੰਧ ਤੋੜ ਦਿੰਦਾ। ਪਹਿਲੇ ਪਹਿਲ ਸਭ ਕੁਝ ਬੜਾ ਖਿੱਚਵਾਂ ਤੇ ਮੌਜ ਲੱਗਦੀ ਹੈ ਇਹਨਾਂ ਸੰਬੰਧਾਂ। ਕਿਸੇ ਨੂੰ ਮਾਇਆ ਦਾ ਪਸਾਰ ਕਹਿੰਦੇ, ਕਿਸੇ ਨੂੰ ਵਿਕਾਰ ਕਹਿੰਦੇ। ਸਿਆਣਿਆਂ ਨੇ ਵਿਕਾਰਾਂ ਦੀਆਂ 5 ਕੈਟੇਗਰੀਜ਼ ਬਣਾ ਦਿੱਤੀਆਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਵਿਕਾਰ ਹੋਰ ਨਾਵਾਂ ਤੇ ਭਾਵਾਂ ਨਾਲ ਵੀ ਜਾਣੇ ਜਾਂਦੇ ਹਨ, ਝੂਠ, ਨਿੰਦਾ, ਦੁਬਦਾ, ਵਾਦ ਵਿਵਾਦ, ਚੋਰੀ, ਨਸ਼ੇ, ਲੂਣ ਹਰਾਮੀ ਹੋਣਾ, ਦੁਸ਼ਟਤਾ, ਅਕਿਰਤ ਘਟਦਾ, ਕੋਈ ਆਦਿ ਨਹੀਂ, ਕੋਈ ਅੰਤ ਨਹੀਂ। 5 ਵਿਕਾਰਾਂ ਵਿੱਚ ਲਗਭਗ ਸਾਰਾ ਕੁਝ ਆ ਜਾਂਦਾ। ਇਸ ਲਈ ਮੈਨੂੰ ਆਪਣੇ ਮਨ ਨਾਲ ਰੱਬ ਤੋਂ, ਇੱਕ ਓਂਕਾਰ ਤੋਂ, ਆਪਣੇ ਅਸਲੇ ਤੋਂ ਪਰੇ ਹੋਣਾ, ਆਪ ਕੁਦਰੇ ਹੋਣਾ ਨਹੀਂ ਹੋਣਾ। ਜੇ ਕਰਦਾ ਹਾਂ ਤਾਂ ਮੈਂ ਰੱਬ ਤੋਂ ਬੇਮੁੱਖ ਹੁੰਦਾ ਹਾਂ। ਆਪਣੇ ਮਨ ਨਾਲ ਆਪਣੇ ਬਾਰੇ, ਆਪਣੇ ਸਵਾਰਥ ਦੇ ਗੰਦੇ ਟੋਏ ਵਿੱਚ ਡਿੱਗਦਾ ਹਾਂ। ਕਿਸੇ ਨੂੰ ਮਨਮੁੱਖ ਕਹਿੰਦੇ। ਵਿਕਾਰਾਂ ਤੋਂ ਹਟਣਾ, ਰੱਬ ਨਾਲ ਜੁੜਨਾ, ਰੱਬ ਵੱਲ ਸਨਮੁੱਖ ਹੋ ਕੇ ਆਪਣੇ ਸਹੀ ਅਸਲ ਰਿਸ਼ਤੇ ਵੱਲ ਸੰਭਲਣਾ, ਟਿਕਣਾ ਤੇ ਵਿਕ ਜਾਣਾ, ਮਨ ਰੱਬ ਅੱਗੇ ਸਮਰਪਣ ਕਰ ਦੇਣਾ, ਇਹ ਤੁਰੋਂ ਜੁੜੇ ਰਿਸ਼ਤੇ ਦੀ ਸਾਰਥਕਤਾ ਨੂੰ ਫਲੀਭੂਤ ਕਰਨਾ ਹੈ। ਇਹ ਕੱਚੜਿਆਂ ਤੋਂ ਟੁੱਟ ਕੇ, ਹਟ ਕੇ ਪੱਕਾ ਨਿਰੰਕਾਰੀ ਰਿਸ਼ਤਾ ਸੰਭਾਲਣਾ ਹੈ। ਆਪਣੇ ਮਨ ਦੇ ਸਵਾਰਥ, ਪਰਿਵਾਰ ਦੇ ਸਵਾਰਥ, ਪਰਿਵਾਰ, ਮਾਂ ਬਾਪ, ਬੱਚੇ, ਮਿੱਤਰ, ਸਨੇਹੀ, ਉਹਨਾਂ ਦੀ ਜਾਣ ਪਛਾਣ ਦੇ ਸਵਾਰਥ ਤੇ ਸੰਸਾਰੀ ਵਾਹ ਵਾਹ, ਸੰਸਾਰੀ ਫੂਕ ਫਾਂ ਤੋਂ ਪਰੇ ਹਟ ਕੇ ਆਪਣੇ ਨਿਰੰਕਾਰੀ ਪੱਕੇ ਰਿਸ਼ਤੇ ਨਾਲ ਪੱਕੇ ਤੌਰ ਤੇ ਜੁੜਨਾ। ਅਸਲ ਰਿਸ਼ਤਾ ਤਾਂ ਮੇਰਾ ਇੱਕ ਓਂਕਾਰ ਹੀ ਹੈ, ਬਾਕੀ ਭੁਲਾਵਾ ਹੈ, ਬਾਕੀ ਮਨ ਬਹਿਲਾਵਾ ਹੈ, ਭੰਬਲ ਭੂਸਾ ਹੈ, ਰੋੜੀ ਤੇ ਫੂਸਾ ਹੈ। ਪਰ ਕਿਉਂ ਜੁੜੇ ਫਿਰ, ਕਿਉਂ ਇਹਨਾਂ ਮਾਇਆ ਵਿਕਾਰਾਂ ਤੇ ਤਕਰਾਰਾਂ ਦੇ ਵਿੱਚ ਅਸੀਂ ਜੁੜੇ ਰਹਿੰਦੇ ਹਾਂ? ਹਟੀਏ ਤਾਂ ਨਿਰੰਕਾਰ ਅਸਲੀ ਰਿਸ਼ਤਾ ਮਿਲਦਾ ਹੈ ਤੇ ਪਿਆਰ ਪ੍ਰਫੁੱਲਤ ਹੋ ਕੇ ਫਲੀਭੂਤ ਹੁੰਦਾ ਹੈ। ਕਿਉਂਕਿ ਪੇਖੰਦੜੋ ਕੀ ਪੁੱਲ, ਕਿਉਂ ਫਸੇ ਹੋਇਆ, ਪੇਖੰਦੜੋ ਕੀ ਪੁੱਲ, ਤੁਮਾ ਦਿਸਮ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁਲੇ ਮਨ, ਨਾਨਕ ਸਾਥ ਨਾ ਜੁਲੇ ਤੁਰਦੀ, ਨਾਨਕ ਸਾਥ ਨਾ ਜੁਲੇ ਮਨ, ਤੁਮਾ ਇਸ ਬਿਟਰ ਮੈਲਨ, ਆਊਟਵਰਡਲੀ ਸਾਫ, ਕਲਰਫੁਲ, ਅਟਰੈਕਟਿਵ, ਬਟ ਇਟਸ ਰੀਅਲ ਵਰਥ ਇਜ ਨਾਟ ਈਵਨ ਏ ਸ਼ੈਲ। ਕੌਡੀ ਵੀ ਉਹਦਾ ਮੁੱਲ ਨਹੀਂ, ਅੱਧੀ ਦਮੜੀ ਵੀ ਉਹਦਾ ਮੁੱਲ ਨਹੀਂ, ਪਰ ਭੂਲ ਭੁਲਾਵੇ ਵਿੱਚ ਅਸੀਂ ਲੈ ਬੈਠਦੇ ਹਾਂ, ਖਰੀਦ ਬੈਠਦੇ ਹਾਂ। ਭੁਲਾਵੜੇ ਭੁੱਲੀ ਭੁੱਲ ਭੁੱਲ ਪੱਛੋ ਤਾਣੀ, ਫਿਰ ਛੋੜ ਜਿਹੜੀ ਸੁੱਤੀ, ਫਿਰ ਕੀ ਸਾਰ ਨਾ ਜਾ। ਇਹ ਮੇਰੀ ਹਾਲ ਹੁਣ ਇਸ ਕਰੰਗੀ ਲੱਗੇ ਹੰਸ ਨੂੰ, ਮੁਰਦੇ ਖਾਣ ਵਾਲੇ ਲੱਗੇ ਹੰਸ ਨੂੰ ਅਸਲ ਮੋਤੀ ਖਾਣ ਵਾਲਾ ਹੰਸ ਬਣਾਉਣਾ ਹੈ, ਉਧਰ ਲਾਣਾ ਹੈ, ਉਸ ਪਾਸੇ ਜਾਣਾ ਹੈ। ਇਹ ਹੈ ਨਾਮ ਦਾ ਰਸਤਾ।
कि असली संबंध किवें जोड़िए, किवें सिफत सलाह ते नाम दे रस्ते ते पै जाए। दिस इज द मिलियन डॉलर क्वेश्चन। रब दा की पाना, इधरों पुटना है ते उधर लाना है। ऐता ए निकी जी गल, पर रब वाल किवें लगीए, दिस इज द रियल क्वेश्चन। असल उत्तर तो इको ही है, असल उत्तर इको ही है। इवन इफ इट लुक्स टॉटोलॉजिकल, भी एक है भाई, रब लावेगा ते तां ही लगांगा। मेरा यतन, मेरी जुगत, मेरी सियाणप, मेरी मेहनत नहीं लगा सक, मैं जा मेरी तो हमें ही है ना। असी अपने ही अपने नाल मिलन का प्रबंध गुरु रूप विच कर। आओ सतगुरु नूं पूछ के वेखिए, गुरु तो रब का स्वरूप है, गुरु तो रब की कृपा है, डिवाइन विल है, वो कृपा वंडन वास्ते आया है। उसका नाम सतनाम है, उसे ने खंड ब्रह्मांड सारे जी जंत बनाए हैं। नाम के धारे सगले जंत, नाम के धारे खंड ब्रह्मांड, इसे नाम नाल असी इकमिक होने लिए उसनु बुझ रहा है, ताकि मैं ते मेरी अपने अंदर जान की बजाय मैं तू ही तू, तू ही तू वाल बिरती लावा। जलस तो ही, तलस तो ही, करदा करदा तू ही तक मन करके, बिरती करके, ज्ञान करके पहुंच जा। परम सत्ता का आभास शब्द ज्ञान है। दिस इज डिवाइन एनलाइटनमेंट। यही प्रभु दे सर्वव्यापी नाम नाल जुड़ना है। निरंकार दे रवे रूप दा आभास उसनु महसूस करना, उसनु अंदर अंकस वांग ले आना, ये आभास ही शब्द है। रब दा कण कण विच, अणु अणु विच एहसास होना, हर वेले हर हाल विच नाल होना, ये मेरा निजी शब्द अनुभव है। प्रहलाद वेद गायत्री विद्या विच नहीं से लग्या होया, उता शब्द अनुभव विच रब नाल जुड़िया होया। रब नू हर थां हर वेले वेख रहा सी, इसे लई प्रहलाद डरे ना किसे दा डराया, दैत पुत्र प्रहलाद गायत्री तर्पण किछू ना जाने, शब्दे मेल मिला। प्रहलाद असल विच शब्द सेती मन मिलिया, सच्चे लाया पाओ, सो शब्द नाल जुड़िया सच्चा प्रेम बनता है। सतगुरु शब्द नाल एक विक होया रबी स्वरूप है, वो सानू अनदिसते रब नू साक्षात विखांदा है, जोड़दा है, प्रेम पांदा है। इसलिए सतगुर दे रबी अनुभव विच्चों उदे बचन गुरबाणी रब दा फुटिया होया प्यार है। असल विच सतगुरु दा सही रूप, सतगुरु दा सही स्वरूप गुरबाणी है, शरीर नहीं है। रब दा सही स्वरूप गुरु है, गुरु दा सही स्वरूप गुरबाणी है, गुरु का सही स्वरूप रब दे नाल जुड़े, रब दे अनुभव नू दस दे, लिख दे, सुना दे, गुरबयान गुरबाणी ही सानू रब नाल जोड़। गुरु जोड़दा है, गुरबाणी जोड़। गुरबाणी गुरु ग्रंथ साहिब विच रब दी दित्ती हुई एक आवाज है। सो साडा पहला काम किवें मिलना है, नाम किवें प्राप्त करना है, साडा पहला काम
ਫਸਟ ਪ੍ਰਾਇਓਰਟੀ ਗੁਰਬਾਣੀ ਹੈ। ਇਸੇ ਲਈ ਸਿੱਖਾਂ ਲਈ ਪੰਜ ਬਾਣੀਆਂ ਦਾ ਨਿਤਨੇਮ ਆਖਿਆ ਗਿਆ ਕਿ ਇਹ ਮਿਨੀਮਮ ਨੈਸੈਸਰੀ ਰੱਬ ਨਾਲ ਜੁੜਨ ਦਾ ਅਭਿਆਸ ਹੈ, ਇਸ ਤੋਂ ਪਰੇ ਨਹੀਂ। ਪਿਆਰ ਨਾਲ, ਸਹਿਜ ਨਾਲ, ਸਮਝ ਨਾਲ ਤੇ ਸਮਝਣ ਲਈ ਨਿਤਨੇਮ ਅਸੀਂ ਕਰਨਾ ਹੈ। ਇਹ ਰੱਬ ਦਾ ਆਭਾਸ ਤਾਂ ਹੀ ਬਣ। ਇਹ ਅਤ ਜ਼ਰੂਰੀ ਹੈ, ਇਹ ਕੰਪਲਸਰੀ ਹੈ। ਦਿਸ ਇਜ਼ ਦੀ ਮਿਨੀਮਮ ਨੈਸੈਸਰੀ ਕੰਡੀਸ਼ਨ ਦੈਟ ਐਵਰੀ ਸਿੱਖ ਮਸਟ ਹੈਵ ਜੇ ਉਸਨੇ ਰੱਬ ਨਾਲ ਜੁੜਨਾ, ਜੇ ਉਸਨੇ ਨਾਮ ਪ੍ਰਾਪਤ ਕਰਨਾ, ਜੇ ਉਸਨੇ ਆਪਣੇ ਅਸਲ ਸੰਬੰਧ ਰੱਬ ਨਾਲ ਜੁੜੇ ਹੋਏ ਸਾਕਾਰ ਕਰ। ਨਿਤਨੇਮ ਤੇ ਹੋਰ ਸਾਰੀ ਗੁਰਬਾਣੀ ਆਪ ਗੁਰੂ ਹੋ ਕੇ ਰੱਬ ਨਾਲ ਜੋੜਦੀ ਹੈ। ਤੇ ਗੁਰੂ ਨੇ ਸਾਨੂੰ ਕਿਹਾ ਕਿ ਜਿੰਨੀ ਮਰਜ਼ੀ ਕਰ, ਹਰ ਵੇਲੇ ਪਾਠ ਕਰ, ਹਰ ਵੇਲੇ ਜੁੜ, ਲੇਕਿਨ ਮਿਨੀਮਮ ਨੈਸੈਸਰੀ ਪੰਜ ਬਾਣੀਆਂ ਦਾ ਨਿਤਨੇਮ। ਇਹ ਸਾਡੀ ਸਟਾਰਟ। ਰੋਜ਼ ਉਹੀ ਪਾਠ ਕਰਨਾ ਤੇ ਸਾਲਾਂ ਤੋਂ ਸਾਲਾਂ ਤੱਕ ਕਰੀ ਜਾਣਾ ਕੀ ਸਿਰਫ ਰਟਨ ਮੈਨੂੰ ਰੱਬ ਨਾਲ ਕਨੈਕਟਿਵਿਟੀ ਦੇ ਦੇਗਾ ਕਿ ਨਹੀਂ ਦੇਗਾ? ਜੇ ਸਿਰਫ ਰਟਨ ਹੈ, ਜੇ ਸਿਰਫ ਰਟਨ ਹੈ ਤਾਂ ਵੀ ਦੇਵੇਗਾ, ਪਰ ਇਟ ਵੁੱਡ ਬੀ ਟੂ ਲੌਂਗ ਏ ਪ੍ਰੋਸੈਸ। ਇਟ ਵੁੱਡ ਬੀ spread over years and years, births and deaths, chalda rahega. Pyar naal, samajh naal, sehaj naal, samajh ke, antriv bhav nu prapat karke, te phir ose anusar apne jeevan talan di taang banega. It would become my longevity, my longing, ਤੇ ਮੈਂ ਕਿਵੇਂ ਰੱਬ ਨਾਲ ਜੁੜਾਂ। ਇਹ ਤਾਂ ਜਾਂ ਇਹ ਲਾਂਗਿੰਗ, ਇਹ ਮੇਰਾ ਪਿਆਰ ਬਣ ਤੇ ਫਿਰ ਰੱਬ ਨਾਲ ਮੇਰੀ ਕਨੈਕਟਿਵਿਟੀ ਨਾਮ ਜਲਦੀ ਹੋ। ਸਟਾਰਟ ਸਾਈਨ ਇਹ ਠੀਕ ਹੋ ਰਿਹਾ ਹੈ ਉਹ ਹੈ ਰਸ, ਚੰਗਾ ਲੱਗ, ਪਿਆਰਾ ਲੱਗ। ਗੁਰਬਾਣੀ ਵਿੱਚ ਰਚਿਆ ਰੱਬੀ ਰਸ ਮੇਰਾ ਰਸ ਹੈ। ਤਾਂ ਦਿਸ ਪ੍ਰੋਸੈਸ ਆਫ ਕਨੈਕਟਿਵਿਟੀ ਵਿਦ ਗੋਡ, ਇਟ ਗੈਟਸ ਕੁਇਕਨ, ਇਟ ਟੇਕਸ ਏ ਪੇਸ, ਦੱਸਦਾ ਹੈ, ਨਾਲੇ ਆਭਾਸ ਦਿੰਦਾ ਹੈ ਕਿ ਰਸ ਜਦੋਂ ਆ ਜਾਂਦਾ ਹੈ ਫਿਰ ਠੀਕ ਲੱਗ। ਸਤਸੰਗ ਵਿੱਚ ਇਸ ਪਾਸੇ ਲੱਗੀ ਹੋਈ ਸਾਧ ਸੰਗਤ ਨਾਲ ਜੇ ਜੁੜ ਕੇ ਕਰੀਏ ਤੇ ਹੋਰ ਵੀ ਜਲਦੀ ਹੋ ਜਾਂਦਾ। ਸੋ ਇਹ ਸੱਜਣ ਸੰਤ, ਇਹ ਵੀ ਸੱਜਣ ਸੰਤ ਪੱਕੇ ਨੇ, ਇਹਨਾਂ ਨੂੰ ਵੀ ਲੱਭੋ ਜਿਹੜੇ ਰੱਬ ਨਾਲ ਜੁੜੇ ਹੋਏ। ਤੇ ਜਦੋਂ ਇਹ ਪਾਠ, ਇਹ ਸਤਸੰਗ, ਇਹ ਕੀਰਤਨ ਆਦਿ ਆਪ ਮੁਹਾਰੇ ਇਨਵੋਲੰਟਰੀਲੀ ਰੱਬ ਦਾ ਹਰ ਵੇਲੇ ਦਾ ਯਾਦ ਬਣ ਜਾਂਦਾ, ਦੈਟ ਇਜ਼ ਨਾਮ। ਰੱਬ ਕਰੇਗਾ ਹੋ ਜਾਵੇ। ਜਦੋਂ ਮੇਰੇ ਮੂੰਹੋਂ ਨਿਕਲਦਾ ਹੈ ਵਾਹਿਗੁਰੂ ਦੀ ਕਿਰਪਾ ਹੈ, ਜਦੋਂ ਮੈਂ ਕਹਿੰਦਾ ਵਾਹਿਗੁਰੂ ਦੀ ਕਿਰਪਾ ਵਿੱਚ ਬੈਠਿਆ, ਸਿਰਫ ਸਤਨਾਮ, ਸਿਰਫ ਵਾਹਿਗੁਰੂ, ਸਿਰਫ ਇੱਕ ਓਅੰਕਾਰ, ਸਿਰਫ ਨਿਰੰਕਾਰ ਹੀ ਜਦੋਂ ਰਹਿ ਜਾਏ, ਇਹ ਨਾਮ ਵਿੱਚ ਲਗਾਉਣ ਦਾ ਬੱਚਿਆਂ ਨੂੰ, ਵੱਡਿਆਂ ਨੂੰ ਅਨਬੋਲ ਅਨਕੋਨਸ਼ੀਅਸਲੀ ਨਾਮ ਜਪਣਾ ਹੀ। ਕਈਆਂ ਨੇ, ਸ਼ਾਇਦ ਬਹੁਤਿਆਂ ਨੇ ਇਹ ਵੀ ਦੱਸਿਆ ਹੈ ਕਿ ਕੋਨਸ਼ੀਅਸਲੀ ਬੈਠ ਕੇ, ਟਿਕ ਕੇ ਵਾਹਿਗੁਰੂ ਅੱਖਰ ਦਾ ਨਾਮ ਜਪਣਾ, ਬੋਲਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਈ ਇਸ ਨੂੰ ਸਿਮਰਨ ਵੀ ਕਹਿੰਦੇ ਨੇ। ਰੱਬ ਨਾਲ ਜੁੜਨ ਦਾ ਇਹ ਵੀ ਸ਼ਿਓਰ ਰਾਹ ਹੈ।
सिमरन रटन जाप भी रब नाल प्रेम दे राह वल ले जांदा है। सत्संग विच कीता होर भी चंगा, सतगुरु दा संग भी सत्संग ही है, वो भी सत्संग बन गया। सो संगत विच विच संगत हर प्रभ वसे जियो, इंज सिमरन कीता भी मन दी मैल हटाता है। प्रभ के सिमरन मन की मल जाए, अमृत नाम रिद माहे सब। रब तो विपरीत पासे वालों रब अनुसार बना, प्रभ के सिमरन ता ही मन दी मैल निकल। सो रटन वी जदों मेरी गुरबाणी मेरे प्यार मेरी शरण विचों उठदा है वो वी नाम, पर केवल रटन ही स्टार्ट ते है, उत्थे टिके बैठना ही मेरी मंजिल नहीं है, इस स्टार्ट तो अगे तुरदा। नाम दा रस्ता प्रभु सतगुर दी बाणी हुक्म अनुसार, वाहिगुरु दे प्यार विच हुक्म ते सरण विच कॉन्शियस याद तो शुरू होंदा है, बट अल्टीमेटली ये सदा दी लिव बन जांदा, सदा दा अजप्पा जाप हो जांदा, सहज आनंद दा सदीवी सुख मिल जांदा। जे केवल रटन ही तक सीमित रहना ते सोचना कि यही सब कुछ है, फिर असी हाले दूर। तोता रटन टेप रिकॉर्डेड रटन मंजिल वाल जान दी बजाए स्टार्टिंग पॉइंट ते ही टिका रह जा। सो अंदरों कपट विकार कढ़ना, गुरु नाल जुड़ना, बाणी नाल जुड़ना, ते फिर आप मुहारे वाहिगुरु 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 निकलना। ये नाम दा सही ते क्विक पेस वाला रस्ता। किंज पता लगे कि मैं केवल रटन ते नहीं हाँ, किंज पता चले कि मैं प्रोसेस विच हाँ, हिरदे विच वसना, हिरदे नूं सदीवी छोभ मिली, हिरदे विच सदीवी सुख प्राप्त होना, अते नाल एंड कपट विकार, कपट विकार विखावा, फूकी फूक, काम क्रोध लोभ वो अहंकार निंदा चुगली, इन्हां तो मन हटना शुरू हो। हटाओ, जोर लाओ, परे करो, ये रुकावटां हन, ये रस्ते दी मैनू रोकण वाले ये बने हुए बैरियर हन। सो इन्हां स्पीड ब्रेकर्स नू कढ़ना है, इन्हां दी मौज रस विच लिपटना नहीं, ता ही ये हटके दा मतलब। हर वेले मैं मन नू खोजदा हाँ, सेल्फ एग्जामिनेशन करदा हाँ, सेल्फ क्वेश्चनिंग करदा हाँ, हाँ रबी रास्ते पासे वल जाता। वाहो वाहो हिरदे उच्चरा मुखों भी वाहो वाहो, केवल मुख ते नारवा हिरदा ते मुख जदो वन लाइन हो जाएंगे तें दी जर्नी रियली स्टार्ट्स। जे असी सिर्फ इको जगह केवल बोली जावांगे तो टिके रह पाए, दैट इज कंटिन्यूइंग एट इट्स टॉप। सो हर वेले रब दे मंगण दी कृपा दी अरदास उदी तांग ते रब दा विश्वास बन जाए, आपे अपना प्यार पाठ नाम जाप अजपा जाप वो आपे दे। किवें देगा मैनू नहीं पता, लेकिन मैं दस सकदा हाँ
ਇਹ ਇੱਕ ਇੰਡੀਵਿਜੁਅਲ ਜਰਨੀ ਹੈ ਔਰ ਇਹ ਇੰਡੀਵਿਜੁਅਲ ਸਕਸੈਸ ਬਣ ਕਿਸੇ ਨੂੰ ਵੇਖ ਕੇ ਨਾ ਕਹਿਣਾ ਉਹ ਇੰਜ ਕਰਦਾ ਤੇ ਮੈਂ ਇੰਜ ਕੀ ਕਰ ਤੁਸੀਂ ਅੰਦਰੋਂ ਉਸ ਦੇ ਉਸ ਪ੍ਰੋਸੈਸ ਨੂੰ ਲੈਣਾ ਤੇ ਬਣਾਉਣਾ ਗੁਰੂ ਗ੍ਰੰਥ ਸਾਹਿਬ ਜੀ ਦਾ ਹਰ ਸ਼ਬਦ ਹਰ ਵਾਕ ਹਰ ਲਾਈਨ ਰੱਬ ਨਾਲ ਜੋੜਦਾ ਅਵਸਥਾ ਹੈ ਬਿਰਤੀ ਤੇ ਕਾਰਜਸ਼ੀਲਤਾ ਇਸੇ ਲਈ ਅਲੱਗ ਅਲੱਗ ਇਸੇ ਲਈ ਵੱਖ ਵੱਖ ਸ਼ਬਦ ਹਨ ਇਸੇ ਲਈ ਵੱਖ ਵੱਖ ਤੁਕਾਂ ਹਨ ਪਰ ਨਿਰੰਕਾਰੀ ਜੋੜ ਮਨ ਰਾਹੀ ਤੇ ਹਾਲਾਤ ਰਾਹੀਂ ਲੱਗਣਾ ਜ਼ਰੂਰੀ ਸਾਚੇ ਨਾਮ ਕੀ ਲਾਗੈ ਭੂਖ ਉਤ ਭੁੱਖ ਹੈ ਖਾਏ ਚਲੀਏ ਦੁੱਖ ਖਤਮ ਹੋ ਸੋ ਨਾਮ ਜਪਣਾ ਹੈ ਨਾਮ ਸਲਾਹ ਹੈ ਸਿਫਤ ਸਲਾਹ ਗੁਣਾਂ ਦਾ ਗਾਇਨ ਹੈ ਆਰਾਧਨਾ ਹੈ ਮੰਗਣਾ ਹੈ ਜਸ ਕਰਨਾ ਹੈ ਮਨ ਦਾ ਖੋਜਣਾ ਹੈ ਹਉਮੈ ਤ੍ਰਿਸ਼ਨਾ ਪੰਜੇ ਰੋਗ ਦਾ ਤਿਆਗਣਾ ਹੈ ਪ੍ਰਭੂ ਪਿਆਰ ਵਿੱਚ ਗੜੁਚਾਉਣਾ ਹੈ ਵਾਹਿਗੁਰੂ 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 ਕਰਨਾ ਬੋਲਣਾ ਸੁਣਨਾ ਰਟਣਾ ਅੰਦਰ ਵਸਣਾ ਤੇ ਅਜੱਪਾ ਜਾਪ ਤੇ ਵਾਹ ਵਾਹ ਦਾ ਕੀਰਤਨ ਹੈ ਤਾਂ ਹੀ ਪ੍ਰਾਪਤ ਇਹ ਪ੍ਰਾਪਤੀ ਵੀ ਹੈ ਇਹ ਸਦਾ ਦੀ ਲਿਵ ਵੀ ਹੈ ਤੇ ਇਹ ਸਦਾ ਦਾ ਰੰਗ ਹੈ ਸੰਸਾਰਕ ਕਾਰਜ ਦੁਨਿਆਵੀ ਜ਼ਿੰਮੇਵਾਰੀਆਂ ਲੋੜਾਂ ਐਂਬੀਸ਼ਨ ਸਹਿਜੇ ਸਹਿਜੇ ਇਹਨਾਂ ਦੀ ਪ੍ਰਾਥਮਿਕਤਾ ਇਹਨਾਂ ਦੀ ਪ੍ਰਾਇਓਰਿਟੀ ਘਟਦੀ ਜਾਏ ਤੇ ਕੌਨਸ਼ੀਅਸਲੀ ਇਹਨਾਂ ਨੂੰ ਪਰੇ ਪਰੇ ਕਰਨਾ ਪਰਮੇਸ਼ਰ ਵੱਲ ਜਾਣਾ ਹੈ ਮੇਰਾ ਸਫ਼ਰ ਪਰਮੇਸ਼ਰ ਤੱਕ ਪਹੁੰਚਣਾ ਹੈ ਮੇਰੀ ਮੰਜ਼ਿਲ ਭੇਟਣਾ ਹੈ ਉਸ ਨਾਲ ਇੱਕ ਇੱਕ ਹੋਣ ਨਾਮ ਇੱਕ ਰਸ ਵੀ ਹੈ ਨਾਮ ਇੱਕ ਸਰੂਰ ਹੈ ਨਾਮ ਰੱਬ ਦੀ ਮਿੱਤਰਤਾ ਹੈ ਨਾਮ ਆਤਮ ਦਾ ਸੁੱਖ ਹੈ ਆਤਮ ਦੀ ਸੈਟਿਸਫੈਕਸ਼ਨ ਹੈ ਇਟਸ ਏ ਬਲਿਸ ਇਟਸ ਬਿਯੋਂਡ ਕੰਪੈਰੀਜ਼ਨ ਇਹ ਨਾਦ ਵੀ ਹੈ ਅਨਾਦ ਵੀ ਹੈ ਅਨਹਦ ਨਾਦ ਵੀ ਹੈ ਜੋਤ ਵੀ ਹੈ ਸੁਗੰਧ ਵੀ ਹੈ ਆਤਮ ਰਸ ਵੀ ਹੈ ਜਸ ਕਾ ਜਸ ਵੀ ਹੈ ਇਹ ਸੰਬੋਧਨ ਵੀ ਹੈ ਇਹ ਮਨ ਪ੍ਰਬੋਧ ਫਿਰ ਇਹ ਇੱਥੇ ਨਹੀਂ ਰਹਿੰਦਾ ਇਹ ਪ੍ਰਗਟ ਹੋ ਕੇ ਮੇਰਾ ਸਦਾਚਾਰ ਬਣ ਜਾ ਮੇਰਾ ਕਾਰ ਵਿਹਾਰ ਬਣ ਜਾ ਮੇਰਾ ਚਰਿੱਤਰ ਬਣ ਜਾਂਦਾ ਮੇਰਾ ਖਿਆਲ ਮੇਰਾ ਐਕਸ਼ਨ ਬਣ ਜਾਂਦਾ ਐਕਟੀਵਿਟੀ ਬਣ ਜਾਂਦਾ ਹੈ ਫਿਰ ਇਹ ਮੇਰੀ ਜੀਵਨ ਜਾਚ ਬਣ ਜਾਂਦਾ ਪ੍ਰਭੂ ਅੱਗੇ ਉਹਦੇ ਭਾਣੇ ਅੱਗੇ ਉਹਦੀ ਖਲਕਤ ਅੱਗੇ ਉਹਦੀ ਕੁਦਰਤ ਦੇ ਵਿਸਮਾਦ ਅੱਗੇ ਮਨ ਦਾ ਕਰਮ ਦਾ ਬਚਨ ਦਾ ਸਾਖਿਆਤ ਰਾਚ ਬਣ ਮੈਂ ਕਿੱਥੇ ਪਹੁੰਚਣਾ ਕਿੱਥੇ ਖੜਾ ਹਾਂ ਕਿਹੜਾ ਰਾਹ ਦਾ ਕਿਹੜਾ ਦ੍ਰਿਸ਼ ਤੇ ਕੀ ਅਵਸਥਾ ਹੈ ਕਿਤੇ ਸਦਾ ਦਾ ਕਾਰਜ ਹੈ ਕਿਤੇ ਸਦਾ ਦੀ ਅਰਦਾਸ ਹੈ ਸਦਾ ਦੀ ਆਸ ਹੈ ਸਦਾ ਦੀ ਚੜ੍ਹਦੀ ਕਲਾ ਹੈ ਸਦਾ ਦੀ ਖੋਜ ਹੈ ਸਦਾ ਦੀ ਪ੍ਰਾਪਤੀ ਹੈ ਸਦਾ ਦਾ ਸੁੱਖ ਹੈ ਇਕੱਲਪਨ ਨਹੀਂ ਹੈ ਉਦਾਸੀ ਨਹੀਂ ਹੈ ਨਿਰਾਸ਼ਤਾ ਨਹੀਂ ਹੈ ਉੱਚੀ ਬੋਲ ਨਹੀਂ ਹੈ ਖਿਝ ਨਹੀਂ ਹੈ ਝੁੰਝਲਾਹਟ ਨਾਮ ਨਹੀਂ ਹੈ ਫਿਰ ਨਾਮ ਵਿਛੋੜਾ ਨਹੀਂ ਸਦਾ ਦਾ ਸਹਿਜ ਬਣ ਸਦਾ ਦੀ ਬੇਤਹਾਸ਼ਾ ਆਪਣੇ ਆਪ ਚੱਲਦੀ ਮੈਨੂੰ ਪਤਾ ਵੀ ਨਹੀਂ ਚੱਲਦੀ ਕਿ ਦੌੜ ਬਣ ਜਾ ਪਰ ਨਾਮ ਜੁਗਤੀ ਨਹੀਂ ਹੈ ਇਹ ਕੋਈ ਮੇਰੀ ਕੰਟਰਾਈਵੈਂਸ ਨਹੀਂ ਹੈ ਇਹ ਮੇਰੀ ਕੋਈ ਸਕੀਮ ਨਹੀਂ ਹੈ ਇਹ ਸਦਾ ਦੀ ਮੁਕਤੀ ਹੈ ਇਹ ਜੀਵਨ ਮੁਕਤੀ ਹੈ ਇਹ ਜੀਵਨ ਜੁਗਤੀ ਹੈ ਇਸ ਲਈ ਕਦੀ ਵੀ ਮੌਤ ਨਹੀਂ ਇਸ ਤੇ ਹਰ ਵੇਲੇ ਦੀ ਕੁਰਬਾਨੀ ਹੈ ਹਰ ਵੇਲੇ ਮੇਰੇ ਵਾਹਿਗੁਰੂ ਦੀ ਮੇਰੇ ਉੱਤੇ ਹੋਈ ਮਿਹਰਬਾਨੀ ਇਹ ਸ਼ੁਕਰ ਹੈ ਫਿਰ ਵਾਹਿਗੁਰੂ ਵਾਹਿਗੁਰੂ
ਇਹ ਸ਼ੁਕਰ ਇਹ ਕਨੈਕਟਿਵਿਟੀ ਕਦੋਂ ਕਿਸ ਵੇਲੇ ਵੀ ਹਰ ਵੇਲੇ ਅੰਮ੍ਰਿਤ ਵੇਲਾ ਹੈ ਸਟਾਰਟ ਪਰ ਹਰ ਵੇਲਾ ਹੈ ਸਾਸ ਗ੍ਰਾਸ ਭੁੱਖ ਹੈ ਇਹੀ ਨਾਮ ਤ੍ਰਿਪਤੀ ਹੈ ਨਾਮ ਤੋਂ ਨਾਮੀ ਨਾਮ ਤੋਂ ਨੇਹਕਾਮੀ ਨੇਕਾਮੀ ਤੋਂ ਫਿਰ ਉਸ ਆਪਣੇ ਆਪ ਦਾ ਸਵਾਮੀ ਬਣ ਕੀ ਕਰੀਏ ਸ਼ੁਰੂ ਹੋ ਜਾਓ ਹੋ ਚੁੱਕੇ ਹੋ ਤਾਂ ਲੱਗੇ ਰਹੋ ਜੇ ਲੱਗੇ ਹੋਏ ਹੋ ਤਾਂ ਘੁੱਟ ਕੇ ਗਲਵਕੜੀ ਪਾ ਲਓ ਆ ਜਾਓ ਇੱਕ ਰਸ ਇੱਕ ਮਿੱਕ ਇੱਕੋ ਇੱਕ ਹੋ ਜਾਓਗੇ ਜਲ ਮੈਂ ਜਲ ਮਿਲ ਜਾਏਗਾ ਜੋਤੀ ਜੋਤ ਮੀਕੇ ਹੋ ਜਾਓਗੇ ਆਪ ਫਨਾ ਹੋ ਜਾਓਗੇ ਤੇ ਸਦਾ ਦਾ ਜੀਵਨ ਲੈ ਜਾਓ ਆਪਾਂ ਬਿਟਾਉਣਾ ਹੈ ਰੱਬ ਨਾਲ ਜੁੜਨਾ ਹੈ ਰੱਬ ਨੂੰ ਲਾਣਾ ਹੈ ਵਾਹਿਗੁਰੂ ਬੋਲਣਾ ਹੈ ਵਾਹਿਗੁਰੂ ਸੋਚਣਾ ਹੈ ਵਾਹਿਗੁਰੂ ਕਰਨਾ ਹੈ ਵਾਹਿਗੁਰੂ ਜੀਣਾ ਹੈ ਵਾਹਿਗੁਰੂ ਪੀਣਾ ਹੈ ਹਰ ਕਾਰਜ ਹਰ ਬੋਲ ਹਰ ਵੇਲੇ ਚਰਿੱਤਰ ਵਿੱਚ ਇਹ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਰੁਕ ਕਿਉਂ ਗਏ ਅਸੀਂ ਤੁਹਾਨੂੰ ਸੁਣਦੇ ਪਏ ਸੀ ਬਹੁਤ ਵਧੀਆ ਬਿਲਕੁਲ ਥੈਂਕ ਯੂ ਸੋ ਮੱਚ ਵੀਰ ਜੀ ਬਿਗ ਹਗ ਐਂਡ ਨੋ ਵਰਡਸ ਟੂ ਥੈਂਕ ਯੂ ਸੰਬਡੀ ਰੋਟ ਔਨ ਯੂਟਿਊਬ ਕਿ ਬ੍ਰਿਜਪਾਲ ਵੀਰ ਜੀ ਨੂੰ ਨਿਓ ਨਮਸਕਾਰ ਸਾਡਾ ਅਤੇ ਜ਼ੂਮ 'ਤੇ ਇੱਕ ਸਵਾਲ ਆਇਆ ਕਿ ਨਾਮ ਸਿਮਰਨ ਕਰਦੇ ਜਾਂ ਵਾਇਲ ਡੂਇੰਗ ਨਿਤਨੇਮ ਅਗਰ ਮਨ ਪ੍ਰੈਜੈਂਟ ਨਾ ਹੋਏ ਜੋ ਕਿ ਸਾਰੇ ਨਾਲ ਹੀ ਹੁੰਦਾ ਕੀ ਕਰਨਾ ਚਾਹੀਦਾ ਇਹੀ ਕਰੀ ਜਾਓ ਇਹ ਤਰੀਕਾ ਹੈ ਹਟਣਾ ਨਹੀਂ ਦ੍ਰਿੜਤਾ ਹੈ ਪਰਸੀਵੀਅਰੈਂਸ ਹੈ ਇਟ ਇਜ਼ ਯੋਰ ਕਨੈਕਟ ਤੁਹਾਡੀ ਕਨੈਕਟਿਵਿਟੀ ਦੀ ਆਸ ਵਿੱਚੇ ਨਾ ਛੱਡੋ ਇਸ ਕਨੈਕਟੀ ਦੀ ਲਈ ਜਿਹੜੀ ਜੂਝਣ ਹੈ ਜਦੋਂ ਯਾਦ ਹੈ ਦੀ ਸਟਰਗਲ ਕਰੀ ਜਾਓ ਇਹ ਨਾ ਸੋਚੋ ਕਿ ਮੈਂ ਕੱਲ ਸ਼ੁਰੂ ਕੀਤਾ ਦਸ ਦਿਨ ਹੋ ਗਏ ਦਸ ਸਾਲ ਹੋ ਗਏ ਤੇ ਹਾਲੇ ਮੈਨੂੰ ਮਿਲਿਆ ਨਹੀਂ ਮਿਲਣਾ ਉਹਦੀ ਕਿਰਪਾ ਹੈ ਮੇਰਾ ਐਫਰਟ ਨਹੀਂ ਐਫਰਟ ਇਟ ਸੈਲਫ ਉਹਦੀ ਕਿਰਪਾ ਵੱਲ ਹੀ ਲਿਜਾਂਦਾ ਹੈ ਤੇ ਉਸਦੀ ਕਿਰਪਾ ਦਾ ਆਗਾਜ਼ ਹੈ ਸਟਾਰਟ ਹੈ ਉਸਦੀ ਕਿਰਪਾ ਦੀ ਬਿਗਨਿੰਗ ਹੈ ਜਦੋਂ ਮੈਂ ਐਫਰਟ ਵਿੱਚ ਲੱਗਦਾ ਵਾਂ ਸੋ ਐਫਰਟ ਨਾ ਛੱਡਣਾ ਬਿਗਨਿੰਗ ਤੋਂ ਪਰੇ ਨਾ ਹੋ ਜਾਣਾ ਲੱਗੇ ਰਹੋ ਦੈਟਸ ਆਲ ਵੰਡਰਫੁਲ ਐਨੀ ਅਦਰ ਕੁਐਸਚਨਸ ਐਨੀਵਨ ਤੁਸੀਂ ਆਪ ਪੁੱਛਣਾ ਚਾਹੋ ਤਾਂ ਤੁਸੀਂ ਅਨਮਿਊਟ ਕਰਕੇ ਪੁੱਛ ਸਕਦੇ ਹੋ ਵੀਰ ਜੀ ਨੂੰ ਅਤੇ ਅਗਰ ਤੁਸੀਂ ਜ਼ੂਮ 'ਤੇ ਹੋ ਤਾਂ ਅਗਰ ਯੂਟਿਊਬ 'ਤੇ ਹੋ ਤਾਂ ਯੂ ਕੈਨ ਟਾਈਪ ਇਟ ਐਂਡ ਆਈ ਕੈਨ ਰੀਡ ਇਟ ਅਤੇ ਮੈਂ ਆਪਣੇ ਆਪ ਨੂੰ ਫਿਰ ਪੁੱਛਣਾ ਸ਼ੁਰੂ ਕਰ ਦੇਣਾ ਹਾਂਜੀ ਪੁੱਛੋ ਨਹੀਂ ਪਰ ਤੁਹਾਡੀ ਨਹੀਂ ਨਹੀਂ ਤੁਸੀਂ ਸਟੇਜ ਇਜ਼ ਯੋਰ ਹਾਊਸ ਤੁਸੀਂ ਜਿਸ ਤਰ੍ਹਾਂ ਜੋ ਪੁੱਛੋਗੇ ਦੋ ਦੱਸੋਗੇ ਦੈਟ ਵਿਲ ਬੀ ਵੈਰੀ ਪ੍ਰੈਸ਼ੀਅਸ ਟੂ ਅਸ ਅਸੀਂ ਸਾਰੇ ਦੇ ਸਾਰੇ ਇੱਕ ਜਰਨੀ ਵਿੱਚ ਨਾਮ ਦੀ ਜਰਨੀ ਵਿੱਚ ਤੁਰੇ ਹੋਏ ਵੀ ਆਰ ਐਟ ਡਿਫਰੈਂਟ ਸਟੇਜਿਸ ਆਫ ਅਵਰ ਓਨ ਸੈਲਫ ਡਿਵੈਲਪ towards now ਇਸ ਲਈ ਕਿਸੇ ਨੂੰ ਵੇਖ ਕੇ ਕਿ ਮੈਂ ਉਹ ਹਾਲੇ ਬਣਿਆ ਕਿਉਂ ਨਹੀਂ ਆ that would be wrong you are still on journey ਉਹ ਕਦੋਂ ਬਣਾਂਗਾ ਜਦੋਂ ਮੇਰੇ ਤੇ ਵਾਹਿਗੁਰੂ ਦੀ ਕਿਰਪਾ ਹੋਏਗੀ so don't be impatient ਆਸ ਨਹੀਂ ਛੱਡੋ ਅਰਦਾਸ ਨਹੀਂ ਛੱਡੋ effort ਨਹੀਂ ਛੱਡੋ ਗੁਰੂ ਤੋਂ ਮੰਗਣਾ ਨਹੀਂ ਛੱਡੋ That True. is the process. Bolna te andar vasana te kirt vich kamana. E tinno at a time chakdi.
Kulwant Virji ne raise kita si. I think he either has a question or a comment. Kulwant Singh, please welcome. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਵੀਰ ਜੀ ਆਈ ਡੋਂਟ ਨੋ ਹਾਊ ਟੂ ਸੇ ਨਹੀਂ ਬਹੁਤ ਬਹੁਤ ਧੰਨਵਾਦ ਨਹੀਂ ਇਟਸ ਵੰਡਰਫੁਲ ਟੂ ਹੀਅਰ ਯੂਰ ਪੈਸ਼ਨੇਟ ਡਿਸਕ੍ਰਿਪਸ਼ਨ ਆਫ ਨਾਮ ਪਰ ਇੱਕ ਜੇ ਤੁਸੀਂ ਸਾਂਝ ਪਾ ਸਕੋ ਨਾਮ ਰੀਅਲਾਈਜੇਸ਼ਨ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਕੀ ਹੈ ਜੀ ਤੇ ਜੇ ਮੈਨੂੰ ਨਾਮ ਦੀ ਸੋਝੀ ਥੋੜੀ ਬਹੁਤੀ ਪ੍ਰਾਪਤ ਹੋਈ ਹੈ ਤੇ ਉਹਦਾ ਇਨਸਿਗਨੀਆ ਕੀ ਹੈ ਜੀ ਵਾਹ ਥੈਂਕ ਯੂ ਜੀ ਮੈਨੂੰ ਦੱਸਣਾ ਚਾਹੀਦਾ ਸਭ ਤੋਂ ਵੱਡੀ ਰੁਕਾਵਟ ਮੈਂ ਦੀ ਮੈਂ ਹੈ ਮੇਰੀ ਮੈਂ ਹੈ ਦੇਖੋ ਸਬਦੇ ਹੀ ਨਾਉ ਉਪਜੈ ਸਬਦੇ ਮੇਲ ਮਿਲਾਇਆ ਜਦੋਂ ਮੈਂ ਚੋਂ ਹਟ ਕੇ ਸ਼ਬਦ ਨਾਲ ਕਾਇਨਾਤ ਨਾਲ ਰੱਬ ਨਾਲ ਜੁੜਨ ਦਾ ਯਤਨ ਕਰਦਾ ਹਾਂ ਤਾਂ ਰੁਕਾਵਟ ਕੀ ਹੈ ਰੁਕਾਵਟ ਮੈਂ ਹਾਂ ਮੈਂ ਫਿਰ ਆਪਣੇ ਵੱਲ ਜਾਂਦਾ ਮੈਂ ਆਪਣੀ ਪਤਨੀ ਵੱਲ ਜਾਂਦਾ ਮੈਂ ਆਪਣੇ ਬੱਚਿਆਂ ਵੱਲ ਜਾਂਦਾ ਇਹਨਾਂ ਦਾ ਕੀ ਬਣੇਗਾ ਮੈਂ ਵਾਹਿਗੁਰੂ ਜਪਦਾ ਰਹਿ ਗਿਆ ਤੇ ਇਹਨਾਂ ਦਾ ਕੀ ਬਣੇਗਾ ਦਿਸ ਇਜ਼ ਮਾਈ ਬਿਗੈਸਟ ਹਰਡਲ ਜੇ ਮੈਂ ਇਹ ਕਰਦਾ ਰਹਿ ਗਿਆ ਮੇਰੇ ਰੋਟੀ ਰੁਜ਼ਗਾਰ ਦਾ ਕੀ ਬਣੇਗਾ ਇਜ਼ ਅਨਦਰ ਹਰਡਲ ਜੇ ਮੈਂ ਕਰਦਾ ਰਹਿ ਗਿਆ ਤੇ ਮੇਰੀ ਸਿਹਤ ਵਿਗੜ ਜਾਏਗੀ ਦਿਸ ਇਜ਼ ਹਰਡਲ ਜਦ ਤੱਕ ਮੈਂ ਤੇ ਮੇਰੀ ਨਾਲ ਹੈ ਇਹ ਨੇ ਹਰਡਲਸ ਇਹਨਾਂ ਨੂੰ ਹਟਾਉਣ ਲਈ ਮੈਂ ਕੋਸ਼ਿਸ਼ ਕਰਕੇ ਨਹੀਂ ਕਰ ਸਕਦਾ ਫਿਰ ਤਾਂ ਫਿਰ ਮੈਂ ਹੀ ਰਹੀ ਨਾ ਜੇ ਮੈਂ ਕੋਸ਼ਿਸ਼ ਕਰ ਸੋ ਗੁਰੂ ਜੀ ਕਹਿੰਦੇ ਸਬਦੇ ਹੀ ਨਾ ਹੋ ਇਹ ਤੇ ਅੰਕਸ ਲਾਣਾ ਹੈ ਲੇਕਿਨ ਇਹ ਅੰਕਸ ਸਤਿਗੁਰੂ ਲਾਏਗਾ ਔਰ ਸਤਿਗੁਰੂ ਦੀ ਬਾਣੀ ਮੇਰੇ ਕੋਲ ਹੈ ਸਤਿਗੁਰੂ ਹੀ ਕੋਲ ਹੈ ਨਾ ਗੁਰੂ ਨਾਨਕ ਤੇ ਮੇਰੇ ਕੋਲ ਨਹੀਂ ਲੇਕਿਨ ਗੁਰੂ ਨਾਨਕ ਮੇਰੇ ਹਿਰਦੇ ਵਿੱਚ ਬਾਣੀ ਬਣ ਕੇ ਬੈਠਿਆ ਹੈ ਮੈਨੂੰ ਸਮਝਾ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਦਾ ਮੱਥਾ ਟੇਕ ਕੇ ਵਾਕ ਲਓ ਪਾਠ ਕਰੋ ਜਿੱਥੋਂ ਦੇਖੋ ਜਿਹੜੀ ਤੁਕ ਦੇਖੋ ਤੁਹਾਡੇ ਲਈ ਤੁਹਾਡੇ ਗੁਰੂ ਦਾ ਤੁਹਾਡੇ ਲਈ ਉਸ ਵੇਲੇ ਦਾ ਹੁਕਮ ਹੈ ਜਸਟ ਰੀਅਲਾਈਜ਼ ਸਟਾਰਟਡ ਕਿ ਮੈਨੂੰ ਗੁਰੂ ਇਹ ਕਹਿ ਰਹੇ ਮਨ ਰੇ ਸੰਸਾਰ ਅੰਧ ਗਹੇਰਾ ਫਿਰ ਮੈਨੂੰ ਪਤਾ ਚੱਲ ਜਾਏ ਕਿ ਗੁਰੂ ਮੈਨੂੰ ਕਹਿ ਰਹੇ ਨੇ ਕਿ ਹਨੇਰਿਆਂ ਤੋਂ ਹਟ ਤੇ ਚਾਨਣ ਵਾਲਾ ਜੇ ਗੁਰੂ ਜੀ ਕਹਿੰਦੇ ਨੇ ਕਿ ਹਰ ਹਰ ਕੀਚੇ ਤੇ ਹਿਰਦੈ ਕਪਟ ਕਬਾਵੇ ਫਿਰ ਇਹ ਨਹੀਂ ਹੋਣ ਫਿਰ ਮੈਨੂੰ ਗੁਰੂ ਕਹਿ ਰਹੇ ਕਿ ਬ੍ਰਿਜਪਾਲ ਸਿੰਘ ਤੇਰੇ ਅੰਦਰ ਕਪਟ ਹੈ ਇਹਨੂੰ ਕੱਢੋ ਗੁਰੂ ਬੋਲਦਾ ਹੈ ਗੁਰੂ ਸੁਣਾਉਂਦਾ ਹੈ ਇਹੀ ਸਭ ਤੋਂ ਸੌਖਾ ਰਾਹ ਗੁਰੂ ਨੂੰ ਬੋਲਣ ਦਿਓ ਤੇ ਗੁਰੂ ਦੀ ਸੁਣੋ ਬੋਲ ਕੇ ਸੁਣ ਕੇ ਫਿਰ ਕਰੋ ਸਟਾਰਟ ਡੂਇੰਗ ਇਟ ਫਿਰ ਇਹਨਾਂ ਸੋਚੋ ਕਿ ਹਾਏ ਇਹ ਮੈਂ ਕੀਤਾ ਤੇ ਫਿਰ ਮੇਰੀ ਰੋਟੀ ਚਲੀ ਜਾਏਗੀ ਫਿਰ ਮੇਰਾ ਬੌਸ ਨਾਰਾਜ਼ ਹੋ ਜਾਏਗਾ ਅੱਜ ਦੀ ਮੇਰੀ ਦਿਹਾੜੀ ਚਲੀ ਜਾਏਗੀ ਜਿਨ੍ਹਾਂ ਨੇ ਦਿਹਾੜੀਆਂ ਲਾਣੀਆਂ ਵੀ ਬੰਦ ਕਰ ਦਿੱਤੀਆਂ ਸਨ ਜਿਨ੍ਹਾਂ ਨੇ ਮਿਲਟਰੀ ਡਿਊਟੀ ਜਾਣਾ ਬੰਦ ਕਰ ਦਿੱਤਾ ਸੀ ਉਹਨਾਂ ਨੂੰ ਵੀ ਰੱਬ ਮਿਲ ਗਿਆ ਸੀ ਐਂਡ ਦੈਨ ਐਵਰੀਥਿੰਗ ਜਸਟ ਹੈਪਨਸ ਆਈ ਡੋਂਟ ਹੈਵ ਟੂ ਡਿਸਕ੍ਰਾਈਬ ਯੂ ਹੈਵ ਟੂ ਐਕਚੁਅਲੀ ਐਕਸਪੀਰੀਅੰਸ ਇਟ ਯੂ ਹੈਵ ਟੂ ਗੋ ਇਟ ਨਾਮ ਇੰਡੀਵਿਜੁਅਲ ਐਕਸਪੀਰੀਅੰਸ ਹੈ ਅਸੀਂ ਹਰ ਵੇਲੇ ਲੱਭਦੇ ਹਾਂ ਕਿ ਉਹਨੇ ਇਹ ਕੀਤਾ ਉਹਨੇ ਯੂ ਹੈਵ ਟੂ ਸਟਾਰਟ ਔਨ ਯੋਰ ਓਨ ਨਾਮ ਜਪੋ ਆਰਾਧੋ ਸਲਾਹ ਕਰੋ ਹਿਰਦੇ ਵਿੱਚ ਆਓ ਸ਼ਰਣੀ ਆਇਓ ਨਾਥ ਨਿਧਾਨ ਆ ਜਾਏਗਾ ਅਬ ਹਮ ਚਲੀ ਠਾਕੁਰ ਪਹਿਹਾਰ ਜਬ ਹਮ ਸ਼ਰਨ ਪ੍ਰਭੂ ਕੀ ਆਏ ਰਾਖ ਪ੍ਰਭੂ ਦਿਸ ਇਜ਼ ਦੀ ਵੇ Just throw yourself at the dustbin of the feet of the whole kainat. Jadon tusi chhad deoge, phir nicha andar nicha. Then so, oh reasoning. I don't know, main kuch kehne de samrat ban sakda ki nahi, par jo Vaheguru ne kiya, main tuhade naal bol. ਵਾਹਿਗੁਰੂ
थैंक यू वीर। आओ आपो बोल ना जानदा मैं कया सब हुक्म माओ। हाँ जी, और कोई प्रश्न उड़ीकदा वा? ओ प्रश्न पूछो जिस नाल मेरिया लत्ता कंबन के हाय ऐ मैनू नहीं आउंदा। ओ प्रश्न पूछो जो तुहाडे अंदर है ते तुसी औखे महसूस करदे हो। पर हर सवाल के पिछे नाल जवाब तो आपे गुरु नाल देंदा ना, असि सवाल ते पुछाने जवाब और जानते नहीं। वेरी करेक्ट, वेरी करेक्ट। सो गुरु कहता है ना किव सच्यारा होई है किव कूड़ा टुटे पार, नाल दसदा है सारा जपजी साहब सारा गुरु ग्रंथ साहब कोई कुछ। ट्रू वीर जी, एक सवाल फिर जे तुसी कहंदे हो तो मैं खिमा दा जाचक हुंदा पुछ लैना जी। जरूर। शब्द ते नाम दा परस्पर संबंध की है जी? शब्द गुरु नानक दी बाणी गुरु दा अनुभव जदों लिखत विच आ जांदा है ओ गुरबाणी बन के शब्द है। एक ए गुरबाणी फलीभूत हो के मेरे अंदर जदों वस जांदी है ते अंदर वस के मैनू कण कण ते अणु अणु विच प्रगट हो जाती है, ये है मेरा शब्द अनुभव। एक गुरु का शब्द अनुभव है, उस गुरु दे गुरु दे शब्द अनुभव दी टेक लैके मैं अपने अनुभव तक पहुंच के उनु अपना शब्द अनुभव बनाना है। ते राह जेड़ा है वो गुरु का प्यार है, गुरु का हुक्म है, नाम है, जपना है, आराधना है, सिर्फ सलाह है, कीर्तन इरादियां एक्टिविटीज हैं। किथे किस नु केड़ी सूट कर दी है ये डिपेंड्स तुहाडी बिरती ते डिपेंड करदा है, तुहाडे पिछले की लै के आए हो, की लै के बैठे हो, किथे तुसी अंदरों कहंदे हो मैं उत्थे जाना है। उसते जे मैं कहां कि मैं ते राष्ट्रपति बनना है, जे मैं कहां मैं ते बड़ा वड्डा तनाड बनना है, जे मैं कहां मैं ते रोटी रोजगार लैनी है, जे मैं कहां मैं ते अपनी सेहत लैनी है, ये सारा कुछ मिल जाएगा। लेकिन नाम नहीं मिलेगा, नाम उदो ही मिलेगा जदों मैं इना दी फर्स्ट प्रायोरिटी दी बजाय इना नू मैं लीस्ट प्रायोरिटी वाल लै जावांगा। ते फर्स्ट प्रायोरिटी प्राइमरी प्रायोरिटी मेरी वाहिगुरु ते वाहिगुरु दा प्यार, ये है शब्द दा रस्ता। शब्द गुरबाणी भी है, शब्द गुरु दा अनुभव भी है, ते ए शब्द जदों मेरा अनुभव बन जाए कण कण विच रमया मैं नजर आ जाए ए फिर मेरा भी बन जाए। सो गुरु नू गुरु दे शब्द नू अपना अनुभव बनाने दा एक तरीका है। शब्दे ही नाउ उपजे शब्दे मेल मिला, फिर शब्द दे विच्चों ही ना। वीर जी, गुरबाणी दा बचन जदों आपां पढ़दे आं दृष्टमान है सगल मथेना, बिल्कुल जिहड़े लिखे हुए अक्षर ने ये भी इसे दायरे विच नहीं आउंदे जी? बिल्कुल आउंदे ने, लिखी हुई स्याही है, लिखिया होया छापा है। ये छापा जदों मेरे अंदर छप जांदा है, मेरे अंदर वस जांदा है, फिर ये अखर खिरदे नहीं, फिर टिक जा। सो मैं लिखे हुए शब्द दे विच्चों उकरी हुई गुरु दी सिख्या प्राप्त करके उनु अपना बना। देखो गुरबाणी शब्द है, गुरबाणी कागज ते नहीं है, गुरबाणी स्याही भी नहीं है, गुरबाणी उस स्याही दी एक शेप है जिनू तुसी कह रहे हो भी वो लिखा होया उपर। लेकिन जे ए मेरे अंदर वस जांदा है, रस बन जांदा, फिर मैनू नहीं फर्क पैंदा मेरे सामने है, पिछे है, किथे है, उत्ते है, फिर ते मेरे कोल मेरा वो आप ही है।
और वह आप सदा अविनाशी है, वह अकाल पुरख, वह अविनाशी। ਸੁਬੀਰ ਜੀ, ਇਹ ਜਿਹੜੀ ਅੰਦਰੋਂ ਅਨੁਭਵ ਦੀ ਅਵਸਥਾ ਬਣਦੀ ਹੈ, ਕੀ ਇਹਨੂੰ ਅਸੀਂ ਇਹੀ ਕਹਾਂਗੇ ਗੁਰ ਮੇਰੇ ਸੰਗ ਸਦਾ ਹੈ ਨਾਲੇ? ਦੇਖੋ ਇਹ ਲਾਈਨ ਦੇ ਅੰਦਰ ਮੇਰਾ ਅਨੁਭਵ ਕੀ ਹੈ ਉਹ ਇੰਪੋਰਟੈਂਟ ਹੈ। ਅਸੀਂ ਬਹੁਤੀ ਵਾਰੀ ਅਰਥ ਕਰਦੇ ਹਾਂ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਜੇ ਸਾਹਮਣੇ ਹਾਥੀ ਆ ਰਿਹਾ ਤੇ ਮੈਨੂੰ ਖਾਣਾ ਆ ਰਿਹਾ ਤੇ ਮੈਂ ਕਵਾਂ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਤੇ ਮੇਰੀ ਅਵਸਥਾ ਹੋ ਜਾਏ ਫਿਰ ਕਰੇ ਗਜਿੰਦ ਸੁੰਡ ਕੀ ਚੋਟ, ਨਾਵਾ ਉਧਰੇ ਹਰ ਕੀ ਓਟ, ਫਿਰ ਉਹਨੂੰ ਕੋਈ ਫਰਕ ਨਹੀਂ ਪੈਂਦਾ, ਫਿਰ ਉਹ ਅੰਦਰ ਰਿਅਲਾਈਜੇਸ਼ਨ ਬਣ। ਸੋ ਗੁਰੂ ਮੇਰੇ ਸੰਗ ਜੇ ਮੇਰੇ ਅੰਦਰ ਦੀ ਅਵਸਥਾ ਬਣਦੀ ਹੈ, ਜੇ ਮੇਰੀ ਅੰਦਰ ਦੀ ਪ੍ਰਾਪਤੀ ਬਣਦੀ ਹੈ, ਫਿਰ ਮੈਂ ਉਸ ਪਾਸੇ ਵੱਲ ਤੁਰ ਪੈ। ਭਾਈ ਜੋਗਾ ਸਿੰਘ ਕੁਝ ਵਕਤ ਲਈ ਗੁਰੂ ਦਾ ਸੀ ਨਾ, ਲਾਵਾਂ ਵੇਲੇ ਸੀ, ਜਦੋਂ ਤੁਰ ਪਿਆ ਰਸਤੇ ਵਿੱਚ ਫਿਰ ਬਿਰਤੀ ਹਟ ਗਈ। ਸੋ ਅਸੀਂ ਇੰਜ ਡਿੱਗਦੇ ਹਾਂ ਟਹਿੰਦੇ ਹਾਂ, ਕਦੀ ਗੁਰੂ ਦੇ ਨਾਲ ਹਾਂ ਕਦੀ ਨਹੀਂ ਹਾਂ, ਲੇਕਿਨ ਜਿਹੜਾ ਸੰਤ ਹੈ ਜਿਹੜਾ ਬ੍ਰਹਮ ਗਿਆਨੀ ਹੈ ਉਹ ਸਦਾ ਹੀ ਉਹਦੇ ਨਾਲ ਹੋ। ਮੈਂ ਨਹੀਂ ਕਹਿੰਦਾ ਕਿ ਮੈਂ ਹੁਣ ਲੱਭਦਾ ਰਵਾਂ ਕਿ ਮੈਂ ਸੰਤ ਬਣਿਆ ਵਾਂ ਕਿ ਮੈਂ ਬ੍ਰਹਮ ਗਿਆਨੀ ਬਣਿਆ, ਦਿਸ ਇਜ਼ ਲੌਂਗ ਜਰਨੀ ਐਂਡ ਇਟਸ ਨਾਟ ਮਾਈ ਕੁਐਸਟ। ਮਾਈ ਕੁਐਸਟ ਇਜ਼ ਵੈਰੀ ਸਿੰਪਲ ਕਿ ਮੈਂ ਹੁਣੇ ਤੋਂ ਹੁਣੇ ਵਾਹਿਗੁਰੂ ਦੇ ਜਾਪ, ਇੱਕ ਓਂਕਾਰ ਦੇ ਜਾਪ, ਗੁਰਬਾਣੀ ਦੇ ਪਾਠ, ਕੀਰਤਨ ਦੇ ਵਿੱਚੋਂ ਉਹ ਸ਼ਬਦ ਲੱਭਾਂ ਜਿਹੜਾ ਮੇਰਾ ਸ਼ਬਦ ਅਲੇਖ ਹੋ ਜਾਵੇ, ਸੁਲੇਖ ਅਮਿਟ। ਦੈਟ ਇਜ਼ ਦੀ। ਥੈਂਕ ਯੂ ਵੀਰ ਜੀ, ਥੈਂਕ ਯੂ ਕੁਲਵੰਤ ਵੀਰ ਜੀ। ਵੀਰ ਜੀ, ਇੱਕ ਹੋਰ, ਆਈ ਨੋ ਅਸੀਂ ਥੋੜ੍ਹਾ ਟਾਈਮ ਤੋਂ ਉੱਪਰ ਜਾ ਰਹੇ ਹਾਂ, ਆਈ ਹੋਪ ਸੰਗਤ ਵਿਲ ਬੀ ਓਕੇ ਵਿਦ ਦੈਟ। ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਜਿੰਨਾ ਮਰਜ਼ੀ ਆਪਣੇ ਰਿਸੋਰਸਿਸ ਤੇ ਆਪਣਾ ਸਮਾਂ। ਨਹੀਂ ਨਹੀਂ, ਇੱਕ ਕੋਈ ਮਨਜੋਤ ਸਿੰਘ ਜੀ ਹੈਗੇ ਯੂਟਿਊਬ ਤੋਂ ਨੇ ਸਵਾਲ ਭੇਜਿਆ ਹੈ ਕਿ ਕਈ ਵਾਰੀ ਅਸੀਂ ਵੀ ਲੂਜ਼ ਦਾ ਰਸ ਐਂਡ ਅੰਦਰ ਖਾਲੀਪਨ ਜਾਂ ਫੀਲਿੰਗ ਆਉਂਦੀ ਹੈ, what do you do in such situation? je temporarily aundi hai ta ghabrana nahi, eh nahi kehna ki main tai piya, kadi vikaran da jod vadh janda hai mere andar di jehdi thought process hai na ode vich jadon mera zor pai janda hai ki main hun medicine karni hai hun MD ਲੈਣੀ ਹੈ ਤੇ ਮੈਂ ਬੜਾ ਵਧੀਆ ਡਾਕਟਰ ਬਣਨਾ ਤੇ ਮੈਂ ਕਮਾਲ ਕਰਨਾ, ਦਿਸ ਇਜ਼ ਏ ਮੰਡੇਨ ਗੁੱਡ ਥਿੰਗ, ਮੈਂ ਨਹੀਂ ਕਹਿ ਰਿਹਾ ਇਹ ਗਲਤ ਹੈ, ਲੇਕਿਨ ਇਹ ਨਾਮ ਨਹੀਂ, ਇਹ ਨਾਮ ਵੱਲ ਨਹੀਂ ਲਿਜਾਂਦਾ। ਨਾਮ ਜਦੋਂ ਨਾਮ ਆਉਂਦਾ ਫਿਰ ਉਹ ਟਿਕ ਜਾਂਦਾ, ਜੇ ਨਹੀਂ ਟਿਕਿਆ ਇਹਦਾ ਮਤਲਬ ਹੈ ਕਿ ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ ਨਾ, ਕਦੀ ਹੋ ਜਾਂਦਾ ਕਦੀ ਨਹੀਂ ਹੁੰਦਾ। ਸੋ ਇਹਨੂੰ ਘਬਰਾਉਣਾ ਨਹੀਂ, ਇਹਨੂੰ ਇਹ ਨਾ ਸਮਝਣਾ ਕਿ ਮੈਂ ਗਿਰ ਗਿਆ, ਮੈਂ ਜਿਤਨੀ ਵਾਰ ਡਿੱਗਾਂਗਾ ਉਤਨੀ ਵਾਰ ਮੇਰਾ ਗੁਰੂ ਚੁੱਕੇਗਾ, ਮੈਂ ਜਿਤਨੀ ਵਾਰ ਟੱਠਾਂਗਾ ਉਤਨੀ ਵਾਰ ਉਹ ਬਾਂਹ ਫੜੇਗਾ। ਜੇ ਉਹ ਜੋਗਾ ਸਿੰਘ ਦੀ ਬਾਂਹ ਫੜ ਸਕਦਾ ਉਹਨੂੰ ਉੱਥੇ ਨਹੀਂ ਜਾਣ ਦਿੰਦਾ ਜਿੱਥੇ ਉਹ ਕਹਿੰਦਾ ਕਿ ਮੈਂ ਹੁਣ ਟੁੱਟ ਕੇ ਚੱਲਿਆ। ਗੁਰੂ ਕਿਰਪਾਨਧਾਰੀ ਹੋ ਕੇ ਕਲਗੀ ਲਾ ਕੇ ਦਰਵਾਜ਼ੇ ਦੇ ਉੱਪਰ ਆ ਜਾਂਦਾ, ਤੇ ਅਸੀਂ ਤੇ ਨਿੱਕੀ ਮੋਟੀ ਜਿਹੜੀ ਇਹ ਇਸੇ ਲਈ ਕੌਤਕ ਰਚਾਏ ਗਏ ਕਿ ਜਦੋਂ ਮੈਨੂੰ ਡਾਵਾਡੋਲ ਸਥਿਤੀ ਆਏ ਤਾਂ ਮੈਂ ਕਵਾਂ ਠੀਕ ਜੀ ਲਗੇ ਰਹੋ, ਛੱਡਣਾ ਨਿਰਾਸ਼ ਨਹੀਂ ਹੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਮੁਬਾਰਕ ਪਲੇਟਫਾਰਮ ਹੈ ਜੋ ਸਾਨੂੰ ਅੱਜ ਮਿਲਿਆ ਹੈ, ਆਪ ਜੀ ਵਰਗੇ ਵਿਦਵਾਨ ਸਿਆਣੇ ਗੁਰਮੁਖ ਪਿਆਰੇ ਆਪਣੇ ਐਕਸਪੀਰੀਅੰਸ ਤੇ ਆਪਣੀਆਂ ਵਿਚਾਰਾਂ ਸ਼ੇਅਰ ਕਰ ਰਹੇ ਨੇ। ਤੇ ਇੱਕ ਮੇਰੇ ਮਨ 'ਚ ਆਉਂਦਾ ਸਵਾਲ ਵੀਰ ਜੀ, ਕਿ ਬਾਣੀ ਵਿੱਚ ਮਹਾਰਾਜ ਪਰਮੇਸ਼ਰ ਦੀ ਜਿਹੜਾ ਸੁਭਾਅ ਦੱਸਦੇ ਨੇ ਉਹ ਹੈ ਸਦ ਬਖਸ਼ਿੰਦ, ਸਦਾ ਮਿਹਰਬਾਨਾ, ਸਭਨਾ ਦੇ ਅਧਾਰੀ। ਤੇ ਇਹ ਵੀ ਲਿਖਿਆ ਆਉਂਦਾ ਕਿ ਜੋ ਤੁਮ ਕਰੋ ਸੋਈ ਭਲ ਹਮਰੇ, ਉਹਦਾ ਸੁਭਾਅ ਹੀ ਬਖਸ਼ਿੰਦ ਹੈ। ਬਿਲਕੁਲ ਬਿਲਕੁਲ,
ਤੇ ਉਹ ਹੈ ਵੀ ਸਰਬ ਕਲਾ ਸਮਰੱਥ ਹੈ ਜੋ ਹੋ ਰਿਹਾ ਕਰਨ ਕਰਾਉਣ ਵਾਲਾ ਤੇ ਕਾਰਨ ਉਹਦੇ ਪਿੱਛੇ ਉਹ ਆਪ ਹੀ ਹੈ। ਇੱਥੇ ਜਦੋਂ ਦੁਨੀਆਂ 'ਚ ਦੇਖਦੇ ਹਾਂ ਕਿ ਦੁਨੀਆਂ 'ਚ ਇੰਨਾ ਪਾਗਲਪਨ ਵੱਧ ਗਿਆ ਹੈ, ਬੇਕਸੂਰ ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਮਾਰੇ ਜਾਂਦੇ ਨੇ, ਹੁਣ ਯੂਕਰੇਨ 'ਚ ਜੋ ਹੋ ਰਿਹਾ ਹੈ, ਹੋਰ ਥਾਵਾਂ 'ਤੇ ਹੁੰਦਾ ਹੈ, ਆਮ ਸਧਾਰਨ ਲੋਕ ਬੇਕਸੂਰ ਲੋਕ ਮਰਦੇ ਨੇ। ਅਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਇਸ ਗੱਲ ਨੂੰ ਐਡਰੈਸ ਕੀਤਾ ਜਦੋਂ ਮਹਾਰਾਜ ਨੇ ਕਿਹਾ ਕਿ ਜੇ ਸਖਤਾ ਸਖਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਤੇ ਇੱਥੇ ਹੈ ਤੇ ਸਾਡੀ ਸਮਝ ਦੀ ਪ੍ਰੋਬਲਮ ਹੈ, ਸਾਨੂੰ ਉਹਦੀ ਪੂਰੀ ਤਰ੍ਹਾਂ ਸਮਝ ਹੈ ਨਹੀਂ। ਦੇ ਦਿੱਤਾ ਹੈ, ਇਹੀ ਉੱਤਰ ਹੈ ਜੀ। ਆਪਣੇ ਨਾਲ ਜਦ ਤੱਕ ਕੰਸਰਨ ਹੈ ਬੜਾ ਸੌਖਾ ਹੈ, ਜਦੋਂ ਮੈਂ ਸਾਰੀ ਕਾਇਨਾਤ ਦੇ ਵਿੱਚ ਦੁੱਖ ਵੇਖ ਕੇ ਤੇ ਮੈਂ ਕਹਿੰਦਾ ਇਹ ਕਿਵੇਂ ਹਟੇ ਤੇ ਇਹ ਗਲਤ ਹੋ ਰਿਹਾ, ਤੇ ਮੈਂ ਪਰਮੇਸ਼ਰ ਦਾ ਮੁਲਿਆਂਕਣ ਕਰਦਾ, ਮੈਂ ਇਸ ਯੋਗ ਨਹੀਂ, ਮੈਂ ਤੇ ਇੱਕ ਨਿੱਕੀ ਜਿਹੀ ਕੀੜੀ ਦੇ ਨਿੱਕੇ ਜਿਹੇ ਪੈਰ ਦੇ ਨਿੱਕੇ ਜਿਹੇ ਐਂਡ ਜਿੰਨਾ ਵੀ ਨਹੀਂ, ਤੇ ਸਾਹਮਣੇ ਇੱਕ ਅਥਾਹ ਸਮੁੰਦਰ ਹੈ, ਉਹ ਸਮੁੰਦਰ ਦੇ ਵਿੱਚ ਜਵਾਰ ਭਾਟੇ ਕਿਉਂ ਆਉਂਦੇ ਨੇ, ਉਹਦੇ ਵਿੱਚ ਜਹਾਜ਼ ਕਿਉਂ ਡੁੱਬਦੇ ਨੇ, ਕੌਣ ਹੇਠਾਂ ਹੈ, ਕੀ ਉੱਤੇ ਹੈ, ਦਿਸ ਸ਼ੁੱਡ ਨਾਟ ਬੀ ਮਾਈ ਕੁਐਸਟ। ਮੇਰੀ ਆਪਣੀ ਜਿਹੜੀ ਹੈ ਕੁਐਸਟ, ਮੇਰੇ ਆਪਣੇ ਨਾਲ ਪਹਿਲੇ ਹੋਣੀ ਚਾਹੀਦੀ ਕਿ ਮੈਂ ਕਿਸੇ ਨੂੰ ਮਾਰਦਾ ਵਾਂ ਕਿ ਨਹੀਂ, ਮੈਂ ਨਫ਼ਰਤ ਕਰਦਾ ਵਾਂ ਕਿ ਨਹੀਂ, ਰੂਸ ਯੂਕਰੇਨ ਵਿੱਚ ਕੀ ਕਰ ਰਿਹਾ ਹੈ ਇਹ ਰੱਬ ਦੀ ਖੇਡ ਰੱਬ ਜਾਣੇ। ਆਮ ਨੋਟ ਸੇਇੰਗ ਕਿ ਇਹ ਸਹੀ ਹੋ ਰਿਹਾ, ਆਮ ਨੋਟ ਜਸਟੀਫਾਇੰਗ, ਲੇਕਿਨ ਇਟ ਹੈ ਸਮ ਪਰਪਸ। ਪਹਿਲੇ ਮੈਨੂੰ ਆਪਣੇ ਆਪ ਨੂੰ ਟਿਕਣ ਤੇ ਟਿਕਾਣ ਦੀ ਲੋੜ, ਫਿਰ ਬਾਅਦ ਵਿੱਚ ਸੰਸਾਰ ਨੂੰ ਤੇ ਅਖਬਾਰਾਂ ਵੱਲ ਜਾਣ ਦੀ ਲੋੜ ਹੈ। ਮੈਂ ਸੰਤਾਲੀ ਵੀ ਦੇਖਿਆ, ਵਾਰਸ ਵੀ ਦੇਖੀਆਂ ਨੇ, 84 ਵੀ ਦੇਖਿਆ, ਹੁਣ ਵੀ ਦੇਖਿਆ, ਕੱਲ ਨੂੰ ਕੁਝ ਵੀ ਦੇਖ ਸਕਦਾ। ਦੈਟ ਡਜ਼ਨਟ ਮੀਨ ਕਿ ਮੈਂ ਉਹ ਜਸਟੀਫਾਈ ਕਰ ਰਿਹਾ, ਮੈਂ ਸਿਰਫ ਇਹੀ ਕਹਾਂਗਾ ਕਿ ਮੈਨੂੰ ਸਮਝ ਨਹੀਂ ਆਉਂਦਾ ਤੇ ਮੈਂ ਸਮਝਣ ਦੇ ਯੋਗ ਨਹੀਂ ਆ। ਮੈਂ ਤੇ ਅਰਦਾਸ ਤੇ ਕੰਮ ਕਰਨ ਦੇ ਯੋਗ, ਨਾਮ ਜਪਣ ਦੇ ਯੋਗ ਮੈਨੂੰ ਗੁਰੂ ਨੇ ਬਣਾਇਆ ਹੈ। ਸੰਸਾਰ ਨੂੰ ਨਾਮ ਜਪਾਉਣਾ ਹੈ ਤਾਂ ਉਹ ਗੁਰੂ ਨਾਨਕ ਭੇਜ ਦੇਵੇਗਾ, ਉਹ ਕਲਗੀਧਰ ਭੇਜ, ਉਹ ਗੁਰੂ ਗ੍ਰੰਥ ਤੇ ਗੁਰਬਾਣੀ ਭੇਜ ਦੇਵੇਗਾ। ਇਹ ਨਹੀਂ ਕਿ ਸਾਰੇ ਸੰਸਾਰ ਨੇ ਅਪਣਾ ਲਈ ਹੈ, ਸੰਸਾਰ ਨੂੰ ਛੋੜੋ, ਹਾਲੇ ਤੇ ਮੈਂ ਕੀਟ ਨੇ ਵੀ ਨਹੀਂ ਪੂਰੀ ਅਪਣਾਈ, ਤਦੇ ਮੈਂ ਦੁਖੀ ਹਾਂ। ਜਿੱਥੇ ਵੀ ਦੁੱਖ ਹੈ ਇਹਦਾ ਮਤਲਬ ਨਾਮ ਨਹੀਂ, ਜਿੱਥੇ ਵੀ ਕ੍ਰੋਧ ਹੈ, ਵਿਸਲੋਧ ਹੈ, ਜਿੱਥੇ ਵੀ ਹਾਲੇ ਮੇਰੇ ਮਨ ਦੇ ਵਿੱਚ ਡਾਊਟਸ ਨੇ, ਦੁਵਿਧਾ ਹੈ, ਇਹਦਾ ਮਤਲਬ ਹੈ ਹਾਲੇ ਮੈਂ 100% ਗੁਰੂ ਨੂੰ ਨਹੀਂ ਮੰਨੇ। ਇਟਸ ਏ ਰੋਂਗ ਥਿੰਗ, ਲੇਕਿਨ ਪਰ ਮੈਂ ਹਾਂ ਤੇ ਉੱਥੇ ਹੀ ਨਾ। ਜਦੋਂ ਮੈਂ ਕਹਿੰਦਾ ਸੱਚੇ ਪਾਤਸ਼ਾਹ ਇਹ ਕੀ ਕੀਤਾ ਤੂੰ, ਅਸੀਂ ਉਹ ਗੁਰੂ ਨਾਨਕ ਨੂੰ ਕੋਟ ਕਰਕੇ ਕਹਿ ਬੈਠਦੇ ਆ, ਵੀ ਡੋਂਟ ਅੰਡਰਸਟੈਂਡ ਦਿਸ, ਕਿ ਤੈਂ ਕੀ ਦਰਦ ਨਾ ਆਇਆ, ਤੂੰ ਕੀ ਕੀਤਾ। ਇਟਸ ਏ ਕੁਐਸਚਨਿੰਗ ਵਨ ਸੈਲਫ ਕਿ ਇਹ ਨਹੀਂ ਹੋਇਆ, ਇਹਦਾ ਮਤਲਬ ਇਹ ਹੈ ਕਿ ਉਹਨੂੰ ਦਰਦ ਹੈ, ਇਹਦਾ ਮਤਲਬ ਹੈ ਕਿ ਉਹਨੇ ਕੀਤਾ ਇਹ ਸਾਰਾ ਕੁਝ ਪਰਪਸ ਲਈ ਕੀਤਾ। ਉਹ ਕੀ ਹੈ, ਕਰਤਾ ਤੂੰ ਸਭਨਾ ਕਾ ਸੋਈ, ਤੂੰ ਹੈ ਸਾਰਿਆਂ ਦਾ। ਤੇ ਕੋਈ ਬੋਟਾ ਮਾਰ ਰਿਹਾ ਛੋਟੇ ਨੂੰ, ਕੋਈ ਬੋਟਾ ਮੋਟੇ ਨੂੰ ਮਾਰ ਰਿਹਾ, ਇਹ ਤੇ ਚੱਲਦਾ ਪ੍ਰੋਸੈਸ। ਇਹਨਾਂ ਨੂੰ ਵੇਖ ਕੇ ਨਾ ਘਬਰਾਉਣਾ ਹੈ ਨਾ ਚਿੱਲਣਾ। ਮੈਨੂੰ ਮੈਂ ਤੁਹਾਡੇ ਸਾਹਮਣੇ ਬਹੁਤ ਛੋਟਾ ਜੀਵ ਹਾਂ, ਤੁਹਾਡੀ ਰਸਨਾ ਤੇ ਤੁਹਾਡੇ ਹਿਰਦੇ ਵਿੱਚ ਭਾਈ ਕੀਰਤਨ ਬਖਸ਼ਿਆ, ਉਹਦੇ ਵਿੱਚ ਸਾਰਾ ਕੁਝ, ਸਾਰਾ ਇੱਕ ਖਿੰਨ ਪਿਆਰਾ ਵਿਸਰ ਹੈ, ਰੋਗ ਵੱਡਾ ਇੱਕ ਤਿਲ ਵੀ ਵਿਸਰ। ਜਿਸ ਦਿਨ ਮੈਂ ਨਹੀਂ ਕੀਰਤਨ ਕੀਤਾ, ਉਸ ਦਿਨ ਜਦੋਂ ਮੈਨੂੰ ਵੀ ਖੋ ਲੱਗ, ਮੈਨੂੰ ਵੀ ਲੱਗੇ ਕਿ ਮੇਰੇ ਅੰਦਰ ਕੁਝ ਘਾਟ ਆਈ ਪਈ, ਉਹ
ਸੋ ਵਾਹਿਗੁਰੂ ਮਿਹਰ ਕਰੇ ਸਾਡਾ ਅੰਤਹਿਕਰਨ ਹਰ ਵੇਲੇ ਹਰ ਕਸ਼ਣ ਉਹਦੇ ਕੀਰਤਨ ਨਾਲ ਜੁੜਿਆ ਹਾਂਜੀ ਹੋਰ ਦੱਸੋ ਗੁਲਤਾਰ ਵੀਰ ਜੀ ਐਨੀ ਫੋਲੋ ਅਪ ਵੀਰ ਜੀ ਬਿਲਕੁਲ ਜਿੱਦਾਂ ਵੀਰ ਜੀ ਨੇ ਦੱਸਿਆ ਕਿ ਸਾਡਾ ਅਸੀਂ ਇੰਨੇ ਛੋਟੇ ਹਾਂ ਕਿ ਅਸੀਂ ਉਹਦੇ ਤੱਕ ਉਹਦੀ ਕਲਾ ਤੱਕ ਨਹੀਂ ਪਹੁੰਚ ਸਕਦੇ ਉਹਦੀ ਜੋ ਉਹਦੇ ਪਿੱਛੇ ਕੀ ਕਾਰਨ ਨੇ ਉਹਨੂੰ ਪੂਰੀ ਤਰ੍ਹਾਂ ਸਮਝਿਆ ਤਾਂ ਜਾ ਨਹੀਂ ਸਕਦਾ ਸੋ ਇਹ ਸਾਡੀ ਸਮਝ ਦੀ ਕਮੀ ਹੀ ਹੈ ਜੋ ਅਸੀਂ ਇਸ ਤਰ੍ਹਾਂ ਕਈ ਵਾਰੀ ਸੋਚਦੇ ਹਾਂ ਕਿ ਉਹਨੇ ਬੁਰਾ ਕੀਤਾ ਜਾਂ ਮਾੜਾ ਕੀਤਾ ਪਰ ਉਹ ਜਿੱਦਾਂ ਬੁਰਾ ਨਹੀਂ ਸਭ ਭਲਾ ਹੀ ਹੈ ਰੇ ਇਹ ਹੈ ਤੇ ਸਭ ਕੁਝ ਭਲਾ ਹੀ ਹੈ ਜੇ ਉਹਦੇ ਪਰਸਪੈਕਟਿਵ ਤੋਂ ਦੇਖੀਏ ਤਾਂ ਸਭ ਕੁਝ ਭਲਾ ਹੈ ਤੇ ਜਦੋਂ ਸਾਡੀ ਅਸੀਂ ਮੂਰਖਤਾ ਵਾਲੇ ਪਰਸਪੈਕਟਿਵ ਤੋਂ ਦੇਖਦੇ ਹਾਂ ਸਾਨੂੰ ਲੱਗਦਾ ਵੀ ਆਹ ਮਾੜਾ ਹੋਇਆ ਇਹ ਗਲਤ ਹੋਇਆ ਬਹੁਤ ਖੂਬ ਵੀਰ ਜੀ ਥੈਂਕ ਯੂ ਵੀਰ ਜੀ ਥੈਂਕ ਯੂ ਵੈਰੀ ਮਚ ਜਿਹੜੀ ਹੈ ਗਲਤ ਹੈ ਕਿ ਸਾਰਾ ਕੁਝ ਮੈਨੂੰ ਸਮਝ ਆ ਜਾਏ ਤੇ ਇਹ ਰਿਜ਼ਲਟ ਕਿ ਸਾਰਾ ਕੁਝ ਬਿਲਕੁਲ ਹੀ ਠੀਕ ਹੋ ਜਾਏ ਇਹ ਦੋਨੋਂ ਨਹੀਂ ਹੋ ਸਕਦੇ ਨਿਰੰਕਾਰ ਨਿਰੰਕਾਰ ਦੀ And I think in a way it's a good feeling to have when you have concern from somebody else in your heart. And I think all of us have that concern. ਜਦੋਂ ਇੱਕ ਗਰੀਬ ਜਾਂ ਥੋੜ੍ਹੇ ਕਮਜ਼ੋਰ ਬੰਦੇ ਨੂੰ ਕੁਛ ਹੁੰਦਾ ਹੈ ਕੋਈ ਸੱਟ ਵੱਜਦੀ ਹੈ ਤੇ ਉਹਦੇ ਵੱਲ ਜੋ ਸਾਡੇ ਅੰਦਰ ਅਗਰ ਇਫ ਵੀ ਡੋਂਟ ਹੈਵ ਐਨੀ ਸਿੰਪਥੀ ਔਰ ਐਮਪਥੀ ਟੂਵਰਡਸ ਦੈਮ ਆਈ ਥਿੰਕ It's not a good thing to me personally. ਇਹ ਮਤਲਬ ਨਹੀਂ ਸੀ ਕਿ ਉਸ ਤੋਂ ਅਵੇਸਲੇ ਹੋ ਜਾ ਉਹਦੀ ਸੰਵੇਦਨਾ ਨਾ ਲਾਓ ਲੇਕਿਨ ਉਸ ਦਾ ਪਿਆਰ ਹਮਦਰਦੀ ਤੇ ਸੰਵੇਦਨਾ ਲੈ ਕੇ ਰੱਬ ਨੂੰ ਕੁਐਸਚਨ ਨਾ ਕਰੋ ਕਿ ਉਹ ਗਲਤ ਕਰ ਰਿਹਾ ਕਰੈਕਟ ਬਿਲਕੁਲ ਸਹੀ ਹਾਂ ਉਹ ਐਗਜੈਕਟਲੀ ਕੁਐਸਚਨ ਦੇ ਨਹੀਂ ਹੈ ਪਰ ਇਟਸ ਅ ਗੁੱਡ ਫੀਲਿੰਗ ਟੂ ਹੈਵ ਟੂ ਪ੍ਰੇ ਫੋਰ ਦੈਮ ਜੋ ਹਰਟ ਹੋ ਰਹੇ ਨੇ ਉਹਨਾਂ ਲਈ ਅਰਦਾਸ ਕਰੀਏ ਰਵਿੰਦਰ ਭੈਣ ਜੀ ਨੇ ਲਿਖਿਆ ਇਫ ਵੀ ਆਲ ਸਟਾਰਟ ਥਿੰਕਿੰਗ ਦਿਸ ਵੇ ਵਿਲ ਬ੍ਰਿੰਗ ਅਬਾਊਟ ਅ ਚੇਂਜ ਇਨ ਆਰਸੈਲਵਸ ਇਨ ਟਰਨ ਹਿਊਮੈਨਿਟੀ ਵਿਲ ਚੇਂਜ ਨੋ ਵਾਰਸ ਨੋ ਪੇਨ ਦਿਸ ਇਜ਼ ਮਾਈ ਪਰਸਨਲ ਅੰਡਰਸਟੈਂਡਿੰਗ ਥੈਂਕ ਯੂ ਸੋ ਮਚ ਐਕਸਲੈਂਟ ਠੀਕ ਹੈ ਵੀ ਡੋਂਟ ਹੈਵ ਐਨੀ ਅਦਰ ਕੁਐਸਚਨਸ ਐਟ ਦਿਸ ਪੁਆਇੰਟ ਓ ਸੋਰੀ ਇੱਕ ਸੀਗਾ ਗਗਨ ਸੈਂਟ ਅ ਕੁਐਸਚਨ ਹੀ ਸੈਡ ਪੀਪਲ ਹੂ ਆਰ ਅੰਡਰ ਐਂਗਜ਼ਾਇਟੀ ਵਟ ਸ਼ੁੱਡ ਦੇ ਡੂ ਬਿਕੋਜ਼ ਸੀਇੰਗ ਆਲ ਨੈਗੇਟਿਵਿਟੀ ਗੁਰੂ ਦੀ ਸ਼ਰਨ ਵਿੱਚ ਗੁਰੂ ਦੀ ਅਰਦਾਸ ਵਿੱਚ ਤੇ ਨਿੱਜ ਦੇ ਐਫਰਟ ਤਿੰਨਾਂ ਨੂੰ ਐਟ ਏ ਟਾਈਮ ਦਾ ਪਹਿਲੇ ਗੁਰੂ ਦੀ ਸ਼ਰਨ ਵਿੱਚ ਮੈਂ ਕੁਛ ਨਹੀਂ ਜੇ ਕਰ ਸਕਦਾ ਪਿਆ ਗੁਰੂ ਜੀ ਤੁਸੀਂ ਪਕੜ ਲਓ ਜਗਤ ਜਲੰਦਾ ਰੱਖ ਲੈ ਤੇ ਮੈਨੂੰ ਵੀ ਰੱਖ ਅਬ ਹਮ ਚਲੀ ਠਾਕੁਰ ਪੈ ਹਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਇਹ ਸਿਚੁਏਸ਼ਨ ਮੇਰੀ ਪਹਿਲੇ ਹੋਣੀ ਚਾਹੀਦੀ ਹੈ ਗੁਰੂ ਨੂੰ ਟਹਿ ਪਿਆ ਦੁਆਰੇ ਰਾਖ ਲਿਓ ਇਹ ਬਾਰੇ ਇਹ ਕਰੋ ਫਿਰ ਅਰਦਾਸ ਕਰੋ ਪਾਤਸ਼ਾਹ ਜਲਦੀ ਕਰੋ ਹਾਲੇ ਮੈਨੂੰ ਨਹੀਂ ਪਹੁੰਚਿਆ ਫਿਰ ਆਪ ਐਫਰਟ ਨਾਲ ਕਰੋ ਕਿਉਂਕਿ ਪਾਤਸ਼ਾਹ ਨੇ ਅਸਮਾਨ ਤੋਂ ਬਿਜਲੀ ਨਹੀਂ ਗਿਰਾਣੀ ਉਹਨੂੰ ਤੁਹਾਡੇ ਅੰਦਰੋਂ ਬਿਜਲੀ ਪੈਦਾ ਕਰ ਦੇਣੀ ਹੈ ਤੇ ਫਿਰ ਚਕਾ ਚੂਨ ਸਭ ਪਾਸੇ ਹੋ ਜਾਏ ਕਹੋ ਜੀ ਜਲਦੀ ਕਰੋ ਆਪਣਾ ਐਫਰਟ ਵੀ ਨਾਲ ਐਫਰਟ ਨੂੰ ਨਹੀਂ ਤਿਆਗ ਐਫਰਟ ਇਜ਼ ਰੀਅਲੀ ਨੋਟ ਟੂ ਰੀਚ ਦੀ ਸਲੂਸ਼ਨ ਇਟ ਇਜ਼ ਰੀਅਲੀ ਗੋਡਸ ਗ੍ਰੇਸ ਮੇਰੇ ਕੋਲ ਆਈ ਹੈ ਕਿ ਮੈਨੂੰ ਇਹ ਐਫਰਟ ਕਰਨ ਦੀ ਉਹਨੇ ਅਰਜ ਦਿੱਤੀ ਹੈ ਰਿਜ਼ਲਟ ਹਾਲੇ ਵੀ ਉਹਦਾ ਹੀ ਰਹੇ ਉਹੀ ਰਹੇ ਨਾ ਹਮ ਕੀਆ ਨਾ ਕਰ ਸਕੇ ਨਾ ਕੁਛ ਕਰ ਸਰੀ ਭਾਵੇਂ ਸਾਰੀ ਦੁਨੀਆਂ ਕਬੀਰ ਕਬੀਰ ਕਰੀ ਜਾਏ ਫਿਰ ਵੀ ਉਸੇ ਨੇ ਕੀਤਾ ਮੈਂ ਨਹੀਂ ਕਰ Thank
Thank you, Vij ji. I know Kulwant Vij ji has raised his hand, but it's already 8:24. Assi adha ghanta over chale gaye ha. And acha ek aur aaya Amandeep Kaur ji da. What's the ratio of effort and fruit? Grace of YF Guru. I desire to wake up Amrit Vela, but it's happening sometimes and sometimes it's not. This is the normal process of digna, tana, learning. Bacha padhda hai, nahi samajh aanda, phir teacher ko janda hai, phir aanda hai. Ide vich ghabran di lod hai. Ide vich lage rehn di lod hai. Te ratio jehdi hai, oh effort zero hai, kite kirpa 100 hai. Effort os 100 to mainu mili grace hai. Jehda effort aanda hai, samajh lo os 100 cho mainu do aa gaye. ਹੁਣ ਮੈਂ ਮਿਹਨਤ ਕਰਨ ਦੀ ਲੋੜ ਤੋ ਜੇ ਅੰਮ੍ਰਿਤ ਵੇਲਾ ਖੁੰਝਦਾ ਹੈ ਤਾਂ ਇਹ ਦ੍ਰਿੜਤਾ ਆ ਜਾਏ ਨਾ ਵੀ ਕੱਲ ਮੈਂ ਇਸ ਤਰ੍ਹਾਂ ਹੁਣ ਨਹੀਂ ਹੋਣ ਦੇਣਾ ਮੈਂ ਜਲਦੀ ਸੌ ਜਾਵਾਂਗਾ ਕੋਈ ਆ ਗਿਆ ਤੇ ਉਹਨੂੰ ਹੱਥ ਜੋੜ ਕੇ ਕਹਿ ਦਿਆਂਗਾ ਵੀ ਜਾਓ ਮੇਰਾ ਅੰਮ੍ਰਿਤ ਵੇਲਾ ਖੁੰਝ ਜਾਂਦਾ ਹੈ ਜੇ ਮੈਂ ਤੁਹਾਡੇ ਨਾਲ ਹੋਰ ਬਹੁਤਾ ਟਾਈਮ ਡੋਂਟ ਫੀਲ ਸੋਰੀ ਅਬਾਊਟ ਐਨੀਥਿੰਗ ਵਿਚ ਟੇਕਸ ਯੂ ਟੂ ਗੋਡ ਡੂ ਇਟ Perfect. And then there's one question. It's off. It's an age-old question, keeps coming up, and it's to me it's interesting. But non-veg or veg? So I'm about eating. It's a too small a thing to go into even in this discussion. Yeah, I agree. ਜ਼ੁਲਮ ਨਹੀਂ ਕਰਦੇ ਹੋ ਨਹੀਂ ਖਾਂਦੇ ਹੋ ਤੇ ਕੋਈ ਬੜੇ ਵੱਡੇ ਸੰਤ ਨਹੀਂ ਬਣ ਗਏ ਜਦੋਂ ਇਹ ਦੋਨੋਂ ਐਕਸਟ੍ਰੀਮ ਸਮਝ ਲਓਗੇ ਫਿਰ ਆਪੇ ਤੁਹਾਡੀ ਬਿਰਤੀ ਬਣਦੀ ਜਾਏ ਨਾਮ ਇੰਡੀਵਿਜੁਅਲ ਕੁਐਸਟ ਹੈ ਇੰਡੀਵਿਜੁਅਲ ਬਿਰਤੀ ਹੈ ਇੰਡੀਵਿਜੁਅਲ ਸਕਸੈਸ ਹੈ ਜੇ ਕੋਈ ਖਾਂਦਾ ਹੈ ਤੇ ਪਹੁੰਚਿਆ ਹੋਇਆ ਤੇ ਜੇ ਕੋਈ ਨਹੀਂ ਖਾਂਦਾ ਤੇ ਨਹੀਂ ਪਹੁੰਚਿਆ ਹੋਇਆ ਇਟਸ ਨੋਟ ਮਾਈ ਮੈਂ ਉਹਦੇ ਤੋਂ ਕੋਈ ਲਰਨਿੰਗ ਨਹੀਂ ਲੈਣੀ ਮੈਂ ਆਪੇ ਆਪਣੇ ਲਰਨਿੰਗ ਕਰੀਜ਼ ਆਰ ਟੂ ਇਨਸਿਗਨੀਫਿਕੈਂਟ ਥਿੰਗਸ ਟੂ ਸਪੈਂਡ ਟਾਈਮ ਔਨ ਸਿੱਧਾ ਵਾਹਿਗੁਰੂ ਨਾਲ ਜੁੜਨਾ ਸ਼ੁਰੂ ਕਰਦੇ ਹੋ ਇਹ ਆਪੇ ਹਟਦੇ ਜਾਣੀ ਹੈ ਮਨ ਕੀ ਮਲ ਜਾਏ ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ ਇਹ ਨਿਕਲ ਜਾਏ ਅੰਮ੍ਰਿਤ ਨਾਮ ਵਸੈ ਮਨ ਆਏ ਉਹ ਆ ਜਾਣਾ ਉਹ ਅੰਮ੍ਰਿਤ ਬਣ ਕੇ ਨਾਮ ਬਣ Simran is one Kriya. Jiyo. Kulwant Virji multiple times raised his hand, so let's give him one last question. Please, Virji. It's not a question, Virji. I, Virji Kultar Singh, only jada question kita si no, the sambandh vich kuch bani mainu inspire kar diya, kuch kehn nu main oh kehn lag gaya ji. Jiyo, channana pa. Karte ki mit na jaane kiya. ਪਿਤਾ ਕਾ ਜਨਮ ਕਾ ਜਾਣੇ ਪੂਤ ਤੇ ਇੱਕ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ ਜੋ ਤੋ ਪਿੱਤਰ ਮਹਿਲ ਬੁਲਾਵੋਏ ਤੋ ਪੁੱਛੋ ਬਾਤ ਨਿਰੰਤੀ ਜੇ ਤਾਂ ਮਨ ਜਾ ਗਿਆ ਇਨਲਾਈਟਨ ਹੋ ਗਿਆ ਫਿਰ ਇਹਨਾਂ ਸਵਾਲਾਂ ਦੇ ਜਵਾਬ ਅੰਦਰੋਂ ਮਿਲ ਜਾਣਗੇ ਵੈਰੀ ਕਰੈਕਟ ਸਰ ਨੈਕਸਟ ਕੁਐਸਚਨ ਔਰ ਕਮੈਂਟ ਇਜ਼ ਕਮਿੰਗ ਫਰਮ ਰਵਿੰਦਰ ਪੈਂਜੀ Stage is yours. ਮੈਂ ਜੀ ਬੋਲ ਰਿਹਾ ਸੁਪ੍ਰੀਤ ਬੋਲ ਰਿਹਾ ਵਾ ਨਾਮ ਬਾਣੀ ਐਸੈਂਸ਼ੀਅਲ ਹੈ ਨਾਮ ਬਾਣੀ ਪੜ੍ਹਨਾ ਐਸੈਂਸ਼ੀਅਲ ਹੈ ਬਟ ਜਨਰਲ ਕਿਰਤ ਤੇ ਐਫਰਟ ਦੇ ਸਬਸਟੀਟਿਊਸ਼ਨ ਦੇ ਵਿੱਚ ਕਰਨਾ ਚਾਹੀਦਾ ਕਿ ਉਹ ਵੀ ਨਾਲ ਨੇ ਮੇਰੇ ਹਿਸਾਬ ਨਾਲ ਜੋ ਮੇਰੇ ਮਨ ਚ ਸ਼ੰਕਾ ਹੈ ਕਿ ਵੀ ਸਿੱਖ ਧਰਮ ਦੇ ਵਿੱਚ ਜਿਹੜਾ ਯੋਗੀ ਬਣਨਾ ਕੋਈ ਜਿਹੜੀ ਹੈ ਵੱਡੀ ਗੱਲ ਨਹੀਂ ਕਹੀ ਗਈ ਸੋ ਨਾਮ ਬਾਣੀ ਪੜ੍ਹਨਾ ਵੀ ਬਹੁਤ ਹੀ ਜ਼ਰੂਰੀ ਹੈ ਇਹ ਡੁਐਲਿਟੀ ਕਈ ਵਾਰੀ ਸਮਝ ਨਹੀਂ ਆਉਂਦੀ ਸਾਡੇ ਧਰਮ ਦੇ ਵਿੱਚ ਕਈ ਡੁਐਲਿਟੀਜ਼ ਨੇ ਉਹ ਡੀਪਲੀ ਸਮਝਣ ਲਈ ਤੁਹਾਡੇ ਤੋਂ ਮੈਂ ਗਾਈਡੈਂਸ ਲੈਣਾ ਚਾਹੁੰਦਾ ਜਿਵੇਂ ਸਾਡੀ ਸੇਂਟ ਸੋਲਜਰ ਵਾਲੀ ਡੁਐਲਿਟੀ ਵੀ ਹੈਗੀ ਹੈ ਉਸੇ ਤਰੀਕੇ ਨਾਲ ਨਾਮ ਬਾਣੀ ਤੇ ਕਿਰਤ ਕਰਨਾ ਦੀ ਜਿਹੜੀ ਡੁਐਲਿਟੀ ਹੈ ਉਹਦੇ ਬਾਰੇ ਜੇ ਕੁਛ ਸਮਝ ਪਾ ਸਕੋ ਤਾਂ ਥੈਂਕ ਯੂ ਜੀ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਇਹ ਨਹੀਂ ਲਿਖਿਆ ਹੋਇਆ ਕਿ ਜ਼ਰੂਰ ਕਿਰਤ ਕਰੋ ਨਹੀਂ ਤਾਂ ਮਰ ਜਾਓਗੇ ਤੇ ਭੁੱਖੇ ਰਹਿ ਜਾਓ
ਅਸੀਂ ਆਪ ਬਣਾਇਆ ਹੋਇਆ। ਜੇ ਅਸੀਂ ਰੱਬ ਦੇ ਭਰੋਸੇ ਨੂੰ 100% ਕਰ ਦਿਆਂਗੇ ਤੇ ਐਫਰਟ ਆਪਣੇ ਆਪ ਮੇਰੇ ਅੰਦਰੋਂ ਆਉਣਾ ਹੀ ਆਉਣਾ ਹੈ। ਆਈ ਡੋਂਟ ਹੈਵ ਟੂ ਕੌਨਸ਼ੀਅਸਲੀ ਡੂ ਇਟ, ਇਟ ਇਨ ਇਨਵੋਲੰਟੈਰੀਲੀ ਕਮਸ ਟੂ ਮੀ। ਇਫ ਆਈ ਬਿਲੀਵ ਇਨ ਗੋਡ, ਦੈਨ ਗੋਡ ਸੈਂਡਸ ਮੀ ਦੀ ਵਿਜ਼ਡਮ ਕਿ ਉੱਠ ਰੋਟੀ ਖਾ। ਮੈਂ ਪਿਆਰਾ ਵਾਂ ਤੇ ਕਹਾਂ ਜੀ ਮੈਂ ਰੋਟੀ ਵੀ ਨਹੀਂ ਖਾਣੀ, ਵਾਹਿਗੁਰੂ ਆਪੇ ਦੇਵੇਗਾ, ਮੂੰਹ ਵਿੱਚ ਮੈਂ ਖੋਲ ਕੇ ਵੀ ਨਹੀਂ ਬੈਠਣਾ, ਆਪੇ ਮੇਰਾ ਮੂੰਹ ਖੋਲੇਗਾ। ਖੋਲ ਵੀ ਦਿੱਤਾ ਤੇ ਕਰ ਨਹੀਂ ਜੀ ਉਹ ਆਪੇ ਪਾਏਗਾ, ਦੰਦ ਵੀ ਉਹ ਆਪੇ ਕਸਾਏਗਾ। ਦੀਜ਼ ਆਰ ਨੈਚੁਰਲ ਪ੍ਰੋਸੈਸ ਜਿਹੜੇ ਰੱਬ ਨੇ ਦਿੱਤੇ ਹੋਏ ਨੇ, ਐਂਡ ਦੇ ਵਰਕ ਵੈਰੀ ਨੈਚੁਰਲੀ। ਇਹਨਾਂ ਨੂੰ ਬਹੁਤਾ ਇਹਨਾਂ ਬਾਰੇ ਕੌਨਸ਼ੀਅਸ ਹੋ ਕੇ ਸੋਚਣਾ, ਦੱਸਣਾ, ਪ੍ਰਗਟਣ ਦੀ ਲੋੜ, ਜਿਤਨੀ ਕੁ ਐਫਰਟ ਦੀ ਲੋੜ ਹੈ, ਇਨਵੋਲੰਟੈਰੀਲੀ ਹੁੰਦਾ ਹੀ ਜਾਏਗਾ, ਸਮੂਥਲੀ ਹੁੰਦਾ ਜਾਏਗਾ। ਔਰ ਇਹ ਨਾ ਆਏ ਕਿ ਮੈਂ ਕੀਤਾ, ਜੇ ਆ ਜਾਏ ਕਿ ਮੈਂ ਕੀਤਾ ਹੈ, ਮੈਂ ਕਰ ਰਿਹਾ, ਫਿਰ ਅਸੀਂ ਸਪਿਰਚੁਅਲੀ ਥੋੜਾ ਘੱਟ ਵਾਲੇ ਪਾਸੇ ਜਾ। ਸੋ ਮੈਂ ਹਟਾਣੀ ਹੈ, ਐਫਰਟ ਨੂੰ ਵੀ ਗ੍ਰੇਸ ਸਮਝਣਾ ਹੈ, ਤੇ ਗ੍ਰੇਸ ਦੀ ਹਰ ਵੇਲੇ ਦੀ ਉਡੀਕ ਕਰਨੀ ਹੈ, ਤੇ ਐਫਰਟ ਨੂੰ ਬਹੁਤਾ ਯੂਟੀਲਾਈਜ਼ ਵੀ ਨਹੀਂ ਕਰਨਾ। ਮੈਂ ਕਮਾਲ ਹੈ ਜੀ, ਮੈਂ ਤਾਂ ਜੀ ਬਹੁਤ ਐਫਰਟ ਵਿੱਚ ਬਿਲੀਵ ਕਰਦਾ ਤੇ ਮੈਂ ਇਹ ਕਰ ਦਿੱਤਾ ਤੇ ਕਮਾਲ ਹੋ। ਨਾ ਤੂੰ ਕੁਝ ਕੀਤਾ, ਨਾ ਤੂੰ ਕੁਝ ਕਰਨ ਯੋਗ ਹੈ, ਜੋ ਕੁਛ ਕਰਨੇ ਵਾਲਾ ਹੈ ਸਿਰਫ ਗੁਰੂ ਸਾਹਿਬ ਜੀ ਦੇ ਇੱਕ ਓਂਕਾਰ ਸਤਨਾਮ, ਕਰਤਾ ਪੁਰਖ ਮੈਂ ਨਹੀਂ, ਉਹੀ ਹੈ ਕਰਤਾ। ਸੋ ਜੇ ਮੇਰੇ ਥਰੂ ਵੀ ਕੁਝ ਹੋ ਰਿਹਾ ਤਾਂ ਉਹ ਕਰਤਾ ਪੁਰਖ ਹੀ ਕਰਾ ਰਿਹਾ। ਇਹ ਫੀਲਿੰਗ ਜਿਹੜੀ ਹੈ ਉਹ ਸਪਿਰਚੁਅਲਿਟੀ ਲੈ ਜਾਏ, ਮੈਂ ਐਫਰਟ ਵੀ ਕਰਦਾ, ਇਹ ਮੈਨੂੰ ਇੱਕ ਪਾਸੇ ਖਿੱਚਦੀ ਹੈ। ਕਹੋ ਜੀ ਐਫਰਟ ਵੀ ਉਹ ਕਰਾਏਗਾ, ਜਿਤਨਾ ਕਰਾ ਦੇਗਾ, ਜੋ ਦੇਗਾ, ਜਿਤਨਾ ਦੇਗਾ। ਵਾਹ ਥੈਂਕ ਯੂ ਜੀ, ਵਾਹਿਗੁਰੂ ਜੀ, ਸ਼ੁਕਰ ਵਾਹ। I think that brings us to the end of questions. That brings us to the conclusion of today's program. Thank you, Virji. Thank you, everyone, for your wonderful questions. Thank you, Kaviraj.